जस टीवी देख रहे हो तुसी, मैं केपी सिंह तुहाड़ा स्वागत करता। मी टू एक अजिही मुहिम है जिहड़ी कई वरियां तो शुरू हुई है, तो इहदा सेक है जिहड़ा हौली हौली हर खिते दे विच पै रहा। केंद्र सरकार दे एक मंत्री ते गाज डिगी, उस तो बाद पंजाब सरकार दे एक वजीर ते सवाल उठने शुरू हो गए। प्रोटेस्ट हो रहे हैं, मुजाहरे किए जा रहे हैं, सियासत सवाल चुक रही है, पर सरकार है मंत्री का नाम दसन तक तैयार नहीं है। कि कुछ मीडिया रिपोर्ट्स ने नाम तक नशर कर दिता है, उस दे हवाले नाल सियासत पाक गई है की है। पर सवाल असी इको पुछा गए, कैप्टन दे केड़े चण च दाग है। एक महिला IAS अफसर ने इल्जाम लगाया, ये इल्जाम सरकार दे मुताबिक कुछ हफ्ते पहले उन्होंने जानकारी विच आ गए सिगे, ते इस करके सियासत पक्की हुई। आज बहस क्यों कर रहे हैं तुहानू दस दईए, बहस जिन्हां बिंदुआं ते कर रहे हैं। पंजाब के कैबिनेट मंत्री ते महिला IAS अफसर इल्जाम है, वट्सएप ते इतराजोग समगरी भेजण दे इल्जाम लगाए गए हैं। इजराइल दौरे ते गए कैप्टन ने किया माफ़ी नाल सुलझा विवाद। महिला अधिकारी की संतुष्टि मुताबिक की गई सी कार्रवाई, कैप्टन अमरिंदर सिंह ने यह भी गल कही है। विरोधी धिरां ने सूबा सरकार खिलाफ़ मोर्चा खोल दिता, सुखबीर सिंह बादल ने चन्नी का नाम लिया, चरण सिंह चन्नी। अकाली दल के महिला विंग ने मुख्यमंत्री की रिहायश के बाहर मुजाहरा किया, तो दोषी मंत्री तो अस्तीफा ना लो, बरखास्त करो, तो पछाण जनता करो, ये आम आदमी पार्टी कह रही है। केंद्र सरकार ने कामकाज की थान पर औरतों की राखी लिए कदम चुकया, मंत्री समूह बनाया, तो कानून मजबूत करने लिए सुझाव मंगया। तो सियासत केंद्र की पहला सुन लीए, कैबिनेट मंत्री का नाम जो है एक सीनियर महिला अफसर वो जी है अश्लील मैसेज भेजन का घटिया हरकत करने का नाम जो है और ये खबर अच्छ अखबारों के भी छपी है, बहुत सारे टेलीविजन वाले भी मेरे को चल के इस बात आए और शर्म इस गल की ज़्यादा होंगी है कि हाले नाम क्लीयर नहीं होया, इस करके सारी कैबिनेट शक के घेरे चल। इसलिए मैं मुख्यमंत्री साहब को बेनती करता कि एक तो यह बहुत ही शर्म वाली गल है, जिस भी मंत्री के बारे ये शिकायत उन्होंने पूरे आई है उसका नाम उन्होंने तुरंत पब्लिक करना चाहिए और इमीडिएटली उन्होंने कैबिनेट के बरखास्त करना चाहिए। कांग्रेस के दोहरे मापदंड इतने मूहरे आ गए हैं, जे तो MJ अकबर करता वा सैक्शुअल हरासमेंट तो उत्थे तो चीख चहाड़ा पाँगी कांग्रेस तो वह अस्तीफा मंगती है, तो जे कांग्रेस का मंत्री इतने सैक्शुअल हरासमेंट के चार्जिज लगते हैं, कैप्टन साहब कहते मैं इन्हों की सुलह करवा रहा वा, कि यह सुलह के चार्जिज ने कल बलात्कार होगा तो कैप्टन अमरिंदर सिंह औरतों के तो कांग्रसियों की सुलह कराया करेंगे। इमीजिएटली ही शुड बी सैक्ड, ए केस अंडर सैक्शन 354 ऑफ सैक्शुअल हरासमेंट should be slapped against the minister without any further delay aur onu is tarah de aadmiyan nu cabinet vich rehne da koi naitik adhikar। Sawal is bahas de vich ek hi puchhange, sawal assi eh puchhange ke kendra to punjab tak me too ne siyasat da kehda chehra be-inqab kita। Khaas panel sada maujood haga, unna taaruf kara rahe Raju William senior patrakar ne, bada lamba tajruba hai ga Raju William, tuhanu bahut swagat hai। Harjinder Kaur Shromani Akali Dal di mahila wing te vich उच्च अहुदे ते ने, हरजिंदर कौर जी तुहाडा बहुत स्वागत है। बरिंद सिंह ढिल्लों कांग्रेस तों ने, यूथ लीडर ने, ढिल्लों साहब तुहाडा बहुत स्वागत है। जगतार सिंह जिहड़ा आम आदमी पार्टी तों है, जगतार सिंह जिहड़ा तुहाडा बहुत स्वागत है। ये सूबा सकत्तर ने आम आदमी पार्टी के, सब तो पहले साहब बरिंदर ढिल्लों तुहानू ही बनता, बरिंदर ढिल्लों जी कौन मंत्री है? ये तो जे तुहानू पता चल जांदा तुसीं दस दो, तुसीं दसो ना सरकार क्यों छुपा रही है। सरकार किसी नूं नहीं छुपा रही, देखो तुसीं दो चीज़ां वा, अगर तो सब तो पहलों कंप्लेनेंट, उस तो बाद अगली गल भी कोई उस तरीके का प्रूफ हो या सारा कुछ होज। एक स्पैकुलेशन इंडियन एक्सप्रैस खबर आेस के उत्ते CM साहब ने भी एक जो बयान जारी किया वा, उन्होंने कहा भी मसला सुलझ गया। हम मसला सैक्शुअल हरासमेंट का वा या वो मसला कोई किस चीज़ का वा, यह तो हाले तक तू भी नहीं मसला पता, लेकिन अज आप दस रहे हैं भी हाले तक जो एक मिसअंडरस्टैंडिंग आपसी क्लीयर हो गई है ना, वो कोई सैक्शुअल हरासमेंट की गल आई आज ना, ओ कोई मी टू की गल आई, लेकिन अज आप एक बंदे दे अंडरस्टैंडिंग होगी ना, सानू नाम दस दो केदे विच नाम ताडे मुंह सुना चाहना नाम नहीं क्यों दस दो मैनु पब्लिक इंटरेस्ट दसो, मैनु दसो भी अगर इस चीज नाल इंटरेस्ट क्यों नहीं गा, 2 लाख लोगों ने वोटा पाया है, मैं वोटा पाईया ओदे हिसाब नाल ही असि तानू गल कर रहे हां ना, उहनां वोटरां नू दस दो, उहनां वोटरां नू दस दो, अगर किस चीज की दसदी उहनां वोटरां नू दस दो, मिसअंडरस्टैंडिंग बारे दसदी है
ਕੋਈ ਇੱਥੇ ਕੋਈ ਸਾਸ ਬਹੁ ਸੀਰੀਅਲ ਥੋੜਾ ਚੱਲਦਾ ਕਲੈਰੀਫਿਕੇਸ਼ਨ ਕਿਉਂ ਦੇਣੀ ਪੈ ਰਹੀ ਤੁਹਾਨੂੰ ਫਿਰ ਕਲੈਰੀਫਿਕੇਸ਼ਨ ਕਲੈਰੀਫਿਕੇਸ਼ਨ ਦੇ ਰਿਹਾ ਤੁਹਾਡੀ ਪ੍ਰੈਸ ਸਾਡੀ ਇਹ ਗੱਲ ਕੀਤੀ ਆ ਅਗਰ ਮੈਂ ਤੁਹਾਨੂੰ ਇਹ ਵੀ ਕਹਿੰਦਾ ਅਗਰ ਕੋਈ ਗਲਤੀ ਆ ਅਗਰ ਕੋਈ ਸੈਕਸ਼ੂਅਲ ਹਰਾਸਮੈਂਟ ਆ ਜਾਂ ਅਗਰ ਕੋਈ ਗਲਤ ਆ ਤੇ ਮੰਤਰੀ ਦਾ ਅਸਤੀਫਾ ਵੀ ਆਊਗਾ ਔਰ ਮੰਤਰੀ ਸਾਹਿਬ ਆਪਣਾ ਕੀ ਕਹਿੰਦੇ ਅਗਰ ਕੋਈ ਇਹੋ ਜਿਹੀ ਗੱਲ ਦੋ ਪਾਸੇ ਚੱਲਦੇ ਪਿਓ ਮੈਂ ਦੋ ਪਾਸੇ ਚੱਲਦੇ ਪਿਓ ਇੱਕ ਪਾਸੇ ਅਸੀਂ ਕਿਉਂ ਦੱਸੀਏ ਇੱਕ ਪਾਸੇ ਜੇ ਗਲਤੀ ਹੋਈ ਤੇ ਮੰਤਰੀ ਦਾ ਅਸਤੀਫਾ ਵੀ ਆਊਗਾ ਪਹਿਲਾਂ ਐਲੀਗੇਸ਼ਨ ਕੀ ਆ ਤੁਹਾਡਾ ਤੁਹਾਡਾ ਕਲੀਅਰ ਕੱਟ ਐਲੀਗੇਸ਼ਨ ਹੋਣਾ ਚਾਹੀਦਾ ਤੁਸੀਂ ਐਲੀਗੇਸ਼ਨ ਇਹ ਲਾਓ ਵੀ ਸੈਕਸ਼ੂਅਲ ਹਰਾਸਮੈਂਟ ਦਾ ਯਾਨੀ ਕਿ ਤੁਸੀਂ ਮਾਮਲੇ ਤੇ ਮਿੱਟੀ ਪਾਤੀ ਹੈ ਅਸੀਂ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਸਿੱਧੀ ਗੱਲ ਕਰੋ ਨਾ ਮੈਂ ਸਿੱਧੀ ਗੱਲ ਇਸ ਤੋਂ ਸਾਫ਼ ਸਪਸ਼ਟ ਨਹੀਂ ਕਹਿ ਸਕਦਾ ਅਸਤੀਫਾ ਹੋਊਗਾ ਅਗਰ ਜਦੋਂ ਕੋਈ ਗਲਤੀ ਪਾਈ ਜਾਊਗੀ ਕੋਈ ਪ੍ਰਾਈਮਾ ਫੇਸੀ ਇਨਕੁਆਇਰੀ ਹੋਊਗੀ ਜਾਂ ਕੋਈ ਵੀ ਗੱਲ ਹੋਊਗੀ ਅਗਰ ਕੋਈ ਕੰਪਲੇਂਟ ਕੋਈ ਰਿਟਨ ਕੰਪਲੇਂਟ ਹੈ ਕੋਈ ਗੱਲ ਆ ਜਿਹੜੇ ਮੀਡੀਆ ਨੇ ਨਾਮ ਲਿਖਿਆ ਮੰਤਰੀ ਦਾ ਉਹਨਾਂ ਤੇ ਮਾਨ ਅੰਦਮ ਮੁਕੱਦਮਾ ਕਰੋਗੇ ਫਿਰ ਉਹ ਮੀਡੀਆ ਦੇ ਉੱਤੇ ਬਿਲਕੁਲ ਹੋਊਗਾ ਅਗਰ ਕਿਸੇ ਅਗਰ ਮੰਤਰੀ ਸਾਹਿਬ ਆਪਣੀ ਨਿੱਜੀ ਕਪੈਸਿਟੀ ਜਿਨ੍ਹਾਂ ਨੇ ਇਹਨਾਂ ਦਾ ਨਾਮ ਲਿਖਿਆ ਉਹ 266 ਮੁਕੱਦਮਾ ਕਰਨਗੇ ਹਰਿੰਦਰ ਕੌਰ ਜੀ ਲੇਕਿਨ ਐਵੇਂ ਬੇਗੁਨਿਆਦ ਬਿਆਨ ਲਾਣ ਨਾਲ ਨਹੀਂ ਗੱਲ ਬਣਦੀ ਤੁਸੀਂ ਵੀ ਨਾਮ ਲੈ ਰਹੇ ਹੋ ਤੁਹਾਡੇ ਲੀਡਰ ਵੀ ਨਾਮ ਲੈ ਰਹੇ ਆ ਮੈਂ ਤੇ ਸਭ ਤੋਂ ਪਹਿਲਾਂ ਇਹ ਕਹਾਂਗੀ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਆਪ ਹੀ ਮੰਨ ਲਿਆ ਕਿ ਮੁੱਦਾ ਹੈ ਤੇ ਉਹਨੂੰ ਸੁਲਝਾਇਆ ਗਿਆ ਇਹ ਬਹੁਤ ਬਦਕਿਸਮਤੀ ਦੀ ਗੱਲ ਹੈ ਕਿ ਇੱਕ ਸੀਨੀਅਰ ਆਈਐਸ ਆਫਿਸਰ ਹੈ ਤੇ ਜੇ ਸਰਕਾਰ ਇੱਕ ਇਸ ਲੈਵਲ ਦੀ ਔਰਤ ਨੂੰ ਦਬਾ ਸਕਦੀ ਹੈ ਤੇ ਫਿਰ ਸਵਾਲ ਉੱਠਦਾ ਹੁੰਦਾ ਕਿ ਬਾਕੀ ਸੇਫਟੀ ਸਿਕਿਉਰਿਟੀ ਔਰਤਾਂ ਦੀ ਕਿੱਥੇ ਹੈ ਜਦੋਂ ਕਿ ਕਾਨੂੰਨ ਇਹ ਕਹਿੰਦਾ ਕਿ ਸੈਕਸ਼ੂਅਲ ਹਰਾਸਮੈਂਟ ਦਾ ਕੇਸ ਹੀ ਇਦਾਂ ਦਾ ਕਿ ਇਮੀਡੀਏਟਲੀ FIR ਹੁੰਦੀ ਹੈ ਤੁਹਾਨੂੰ ਹਰਜਿੰਦਰ ਕੌਰ ਜੀ ਤੁਹਾਨੂੰ ਲੱਗਦਾ ਸਰਕਾਰ ਨੇ ਮਾਮਲਾ ਦਬਾ ਲਿਆ ਬਿਲਕੁਲ ਦਬਾ ਲਿਆ ਬਲਕਿ ਕਾਨੂੰਨ ਨੂੰ ਆਪਣੇ ਹੱਥ ਵਿੱਚ ਰੱਖ ਲਿਆ ਤੁਸੀਂ ਉਸ ਮਹਿਲ ਅਫਸਰ ਨੂੰ ਮਿਲੇ ਜਾਂ ਸਿਰਫ ਸਿਆਸਤ ਕਰ ਰਹੇ ਹੋ ਇਹ ਨੇ ਮਤਲਬ ਹੀ ਨਹੀਂ ਇਸ ਗੱਲ ਦਾ ਪੈਦਾ ਹੁੰਦਾ ਕਿ ਇਹ ਤੁਸੀਂ ਇਹ ਕੁਝ ਇਸ਼ੂ ਇਦਾਂ ਦੇ ਹੁੰਦੇ ਆ ਜਿਹੜਾ ਤੁਸੀਂ ਮਹਿਲਾ ਆਫਿਸਰ ਦੀ ਗੱਲ ਉਹਦੇ ਨਾਮ ਦੀ ਗੱਲ ਉਹਦੇ ਨਾਲ ਮਿਲਣ ਦੀ ਗੱਲ ਇਹ ਕੁਝ ਗੱਲਾਂ ਜਿਹੜੀਆਂ ਇਹਨਾਂ ਨੂੰ ਬੇਪਰਦਾ ਨਹੀਂ ਕੀਤਾ ਜਾਂਦਾ ਬਹੁਤ ਸੈਂਸਿਟਿਵ ਇਸ਼ੂ ਹੁੰਦਾ ਔਰ ਅਸੀਂ ਹਮੇਸ਼ਾ ਜਦੋਂ ਵਿਮਨ ਹੈ ਉਹਦੀ ਤੁਸੀਂ ਕੱਲੀ ਸਿਆਸਤਾਂ ਨਹੀਂ ਕਰ ਰਹੇ ਚਲੋ ਮੈਨੂੰ ਇਹ ਦੱਸ ਦਿਓ ਮਤਲਬ ਹੀ ਨਹੀਂ ਪੈਦਾ ਹੁੰਦਾ ਮੈਂ ਸਿਰਫ ਦੋ ਲਫ਼ਜ਼ਾਂ 'ਚ ਤੁਹਾਨੂੰ ਗੱਲ ਕਹਿ ਰਹੀ ਹਾਂ ਕਿ ਜਦੋਂ ਕਾਨੂੰਨ ਦੇ ਤਹਿਤ ਸੈਕਸ਼ੂਅਲ ਹਰਾਸਮੈਂਟ ਦੀ ਗੱਲ ਹੈ ਤੇ ਸਟੇਟ ਨੇ ਇੱਕ ਐਗਜ਼ਾਮਪਲ ਸੈੱਟ ਕਰਨੀ ਹੁੰਦੀ ਹੈ ਹੁਣ ਇਹ ਐਗਜ਼ਾਮਪਲ ਕੀ ਸੈੱਟ ਹੋ ਰਹੀ ਹੈ ਕਿ ਇੱਕ ਆਈਐਸ ਅਫਸਰ ਦਾ ਮਸਲਾ ਹੈਗਾ ਤੇ ਉਹਨੂੰ ਇਦਾਂ ਦਬਾ ਦਿੱਤਾ ਜਾਂਦਾ ਤੇ ਫਿਰ ਇਸ ਗੱਲ ਦਾ ਇਹ ਸਾਫ ਪ੍ਰੂਫ ਹੈ ਕਿ ਫਿਰ ਸਟੇਟ ਦੇ ਵਿੱਚ ਔਰਤਾਂ ਦੀ ਸੇਫਟੀ ਕੀ ਮੰਗ ਕਰਦੇ ਤੁਸੀਂ ਸਿੱਧੀ ਇਮੀਡੀਏਟਲੀ ਜੋ ਕਾਨੂੰਨ ਕਹਿੰਦਾ ਹੋਣਾ ਚਾਹੀਦਾ ਸੀ ਇਮੀਡੀਏਟਲੀ FIR ਹੋਣੀ ਚਾਹੀਦੀ ਸੀ ਉਸ ਤੋਂ ਬਾਅਦ ਇਹ ਮਾਮਲਾ ਇਨਵੈਸਟੀਗੇਟ ਵੀ ਹੋ ਸਕਦਾ ਸੀ ਅਰੈਸਟ ਵੀ ਹੋ ਸਕਦੀ ਸੀ ਕਿਉਂਕਿ ਜਨਰਲੀ ਇਹਨਾਂ ਮਸਲਿਆਂ 'ਚ ਹੁੰਦਾ FIR ਹੁੰਦੀ ਹੈ ਤੇ ਵਿਦ ਇਨ ਨੋ ਟਾਈਮ ਅਰੈਸਟ ਵੀ ਹੁੰਦਾ ਠੀਕ ਇਹ ਤਾਂ ਕਾਨੂੰਨ ਕਹਿੰਦਾ ਨਾ ਮੈਂ ਨਹੀਂ ਕਹਿ ਰਹੀ ਇਹ ਕਾਨੂੰਨ ਸਭ ਲਈ ਇੱਕੋ ਜਿਹਾ ਅਗੇਨ ਮੈਂ ਕਹੂੰਗੀ ਕਿ ਮੇਰਾ ਸਬਜੈਕਟ ਨਹੀਂ ਹੈ ਪਰ ਮੈਂ ਅਜੇ ਤੱਕ ਪ੍ਰੋਟੈਸਟ ਕੀਤਾ ਨਾ ਅਜੇ ਤੇ ਪ੍ਰੋਟੈਸਟ ਕੀਤਾ ਅੱਜ ਇਹ ਬੇਪਰਦਾ ਹੋ ਚੁੱਕੀ ਗੱਲ ਹੈ ਨਾ ਇਹ ਬੇਪਰਦਾ ਹੋ ਚੁੱਕੀ ਗੱਲ ਹੈ ਕਿ ਸੀਨੀਅਰ ਆਈਐਸ ਕਿਹੜਾ ਮੰਤਰੀ ਕੌਣ ਹੈ ਸੁਖਵੀਰ ਬਾਦਲ ਸਾਹਿਬ ਨੇ ਜੋ ਕੁਝ ਦੱਸਿਆ ਸਾਨੂੰ ਤਾਂ ਉਹੀ ਇਨਫੋਰਮੇਸ਼ਨ ਹੈ ਹਾਂ ਤੇ ਬਾਕੀ ਸੁਖਵੀਰ ਸਿੰਘ ਬਾਅਦ ਚਲਾ ਰਹੇ ਆਮ ਆਦਮੀ ਪਾਰਟੀ ਨਹੀਂ ਨਹੀਂ ਮੇਰਾ ਮਤਲਬ ਵੀ ਉਹ ਨਹੀਂ ਗੱਲ ਹੈਗੀ ਜਿਹੜਾ ਉਹ ਤਾਂ ਸਾਰਿਆਂ ਨੂੰ ਪਤਾ ਹੀ ਆ ਹੁਣ ਤੁਸੀਂ ਸਾਡੇ ਮੂੰਹੋਂ ਕਿਉਂ ਕਹੋਣੇ ਹੋ ਜਿਹੜਾ ਨਾਂ ਸਾਹਮਣੇ ਆਇਆ ਉਹ ਨਹੀਂ ਹੋਏਗਾ ਕਿਸੇ ਹੋਰ ਦਾ ਹੋਏਗਾ ਤੇ ਉਹ ਵੀ ਸਾਹਮਣੇ ਆ ਜਾਏਗਾ ਪਰ ਇਹ ਗੱਲ ਜ਼ਰੂਰ ਹੈਗੀ ਹੈ ਨਾ ਤਾਂ ਢਿੱਲੋਂ ਸਾਹਿਬ ਨੇ ਇਸ ਗੱਲ ਨੂੰ ਡਿਨਾਈ ਕੀਤਾ ਆ ਅਤੇ ਬੀਬੀ ਹਰਜਿੰਦਰ ਕੌਰ ਜੀ ਨੇ ਜੋ ਗੱਲਾਂ ਕਹੀਆਂ ਇੱਕ ਇੱਕ ਲਫ਼ਜ਼ ਮੈਂ ਉਹਨਾਂ ਨਾਲ ਸਹਿਮਤ ਹਾਂ ਜੇ ਇਸ ਮਾਮਲੇ 'ਚ FIR ਨਹੀਂ ਹੋਣੀ ਤਾਂ ਫਿਰ ਕਿਹੜੇ 'ਚ ਹੋਣੀ ਆ ਮੈਂ ਤਾਂ ਕਹਿੰਦਾ ਸੀਨੀਅਰ IAS ਕੀ ਜੂਨੀਅਰ IAS ਕੀ ਕੋਈ ਵੀ ਇੰਪਲੋਈ ਹੋਵੇ ਈਵਨ ਸਧਾਰਨ ਫੀਮੇਲ ਵੀ ਹੋਵੇ ਕੋਈ ਲੜਕੀ ਹੋਵੇ ਔਰਤ ਹੋਵੇ ਸਧਾਰਨ ਗਰੀਬ ਤੋਂ ਗਰੀਬ ਇਮੀਡੀਏਟ FIR ਹੋਣੀ ਚਾਹੀਦੀ ਆ ਪਰ ਇਹ ਗੱਲ ਜਿਹੜੀ ਆ ਵੀ ਇੱਕ ਸੀਨੀਅਰ ਆਫਿਸਰ ਜਿਹਦੀ ਗੱਲ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ ਉਸ ਦੇ ਮਾਮਲੇ 'ਚ ਵੀ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਨੂੰ ਨਿਪਟਾਤਾ ਔਰ ਬੜਾ ਔਰ ਨਾਲੇ ਜਿਹੜੇ ਹੁਣ ਤੁਸੀਂ ਕਹਿ ਰਹੇ ਇੱਥੇ ਮੰਚ ਤੋਂ ਇਸ ਤੋਂ ਗੱਲ ਹੋ ਰਹੀ ਹੈ ਨਾ ਵੀ ਜੇ ਕੋਈ ਗੱਲ ਹੋਈ ਤਾਂ ਹੁਣ ਜੇ ਵਾਲੀ ਗੱਲ ਖਤਮ ਹੋ ਗਈ ਆ ਕਿਉਂਕਿ ਜਿਹੜੇ ਜਰਨਲਿਸਟ ਨੇ ਇਹ ਨਿਊਜ਼ ਛਾਪੀ ਆ ਰਿਪਿਊਟਡ ਜਰਨਲਿਸਟ ਨੇ ਔਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਇਸ ਗੱਲ ਦੀ ਤਰਦੀਦ ਕਰ ਦਿੱਤੀ ਹੈ ਵੀ ਗੱਲ ਹੈਗੀ ਆ ਇਹ ਕਹਿ ਕੇ ਕਿ ਮੈਂ ਮਾਮਲਾ ਨਿਪਟਾ ਦਿੱਤਾ ਆ ਉਸ ਤੋਂ ਬਾਅਦ ਦੁਬਾਰਾ ਗੱਲ ਹੋਈ ਆ ਵੀ ਉਸ ਮਾਮਲਾ ਨਿਪਟਾ ਦਿੱਤਾ ਪਰ ਉਹ ਤੋਂ ਬਾਅਦ ਫਿਰ ਸ਼ਰਾਰਤ ਹੋਈ ਠੀਕ ਹੈ ਮਾਮਲਾ ਤਾਂ ਹੈਗਾ ਆ ਨਾ ਵਾਪਸ ਆਊਂਗਾ ਤੁਹਾਡੇ ਕੋਲ ਰਾਜੂ ਵਿਲੀਅਮ ਜੀ ਤੁਸੀਂ ਲੰਬਾ ਤਜਰਬਾ ਤੁਹਾਡਾ ਪੱਤਰਕਾਰਤਾ ਦੇ ਵਿੱਚ ਜਦੋਂ ਇੱਕ ਖਬਰ ਮੀਡੀਆ ਦੇ ਵਿੱਚ ਆਉਂਦੀ ਹੈ ਮੁੱਖ ਮੰਤਰੀ ਉਹਦੇ ਟਿੱਪਣੀ ਕਰਦੇ ਆ ਮੁੱਖ ਮੰਤਰੀ ਦੀ ਇਸ ਟਿੱਪਣੀ ਨੂੰ ਮਾਮਲਾ ਖਤਮ ਸਮਝ ਮੰਨ ਕੇ ਅੱਗੇ ਵਧ ਜੀਏ ਨਹੀਂ ਇੱਦਾਂ ਨਹੀਂ ਹੈਗਾ ਗਾ ਔਰ ਇਸੇ ਇਹੀ ਵਜ੍ਹਾ ਹੈਗੀ ਹੈ ਕਿ ਇਹਨੂੰ ਪੋਲੀਟੀਕਲ ਤੌਰ ਦੇ ਉੱਤੇ ਅਪਣਾਇਆ ਜਾ ਰਿਹਾ ਇਹਦੇ 'ਚ ਨਾ ਇੱਕ ਬੜੀ ਵਿਚਾਰਨ ਵਾਲੀ ਗੱਲ ਇਹ ਹੈਗੀ ਹੈ ਕਿ ਅਖਬਾਰ ਦੇ ਵਿੱਚ ਖਬਰ ਛਪੀ ਔਰ ਉਸ ਖਬਰ ਦੇ ਵਿੱਚ ਨਾ ਤਾਂ ਉਹ ਜਿਹੜੇ ਮੰਤਰੀ ਜਿਨ੍ਹਾਂ ਦਾ ਨਾਂ ਉਹ ਪੀੜਤ ਵਿਕਟਮ ਜਿਹੜੀ ਮਹਿਲਾ ਆਫਿਸਰ ਆ ਉਹਨਾਂ ਦੀ ਕੋਈ ਆਇਡੈਂਟੀ ਨਹੀਂ ਹੈ ਔਰ ਉੱਦਾਂ ਹੀ ਗੋਲ ਮੋਲ ਗੱਲ ਜਿਹੜੀ ਹੈਗੀ ਹੈ ਉਹ ਮੁੱਖ ਮੰਤਰੀ ਜੀ ਨੇ ਕਰ ਦਿੱਤੀ ਆ ਉਹਦੀ ਤਰਦੀਦ ਕਰ ਦਿੱਤੀ ਕਿ ਵੀ ਜੀ ਇਹ ਇਸ ਤਰ੍ਹਾਂ ਨਹੀਂ ਪਰ ਉਸ ਬਿਆਨ ਤੋਂ ਬਾਅਦ ਅਖਬਾਰਾਂ ਨੇ ਲਿਖ ਦਿੱਤਾ ਨਾਮ ਲਿਖਤਾ ਮੈਂ ਦੱਸਦਾ ਅਖਬਾਰਾਂ ਨੇ ਇਹਦੇ 'ਚ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀ
ਪੀੜਤ ਮਹਿਲਾ ਹੈ ਉਹਨੇ ਹਲੇ ਤੱਕ ਇਸ ਗੱਲ ਨੂੰ ਨਹੀਂ ਪਬਲਿਕਲੀ ਜ਼ਾਹਰ ਕੀਤਾ ਜਿਵੇਂ ਕਿ ਬਾਕੀ ਤੇ ਹਿੰਦੁਸਤਾਨ ਦੇ ਵਿੱਚ ਹੋਇਆ ਹੈਗਾ ਆਪਾਂ ਐਮ ਜੀ ਅਕਬਰ ਉਹਨਾਂ ਦਾ ਕੇਸ ਲੈ ਲਈਏ ਓਪਨਲੀ ਆਏ ਮਹਿਲਾ ਆਫੀਸਰ ਹੈ ਉਹਨੇ ਆ ਕੇ ਇਹ ਨਹੀਂ ਗੱਲ ਕਹੀ ਵੀ ਨਾ ਤਾਂ ਉਹਨਾਂ ਨੇ ਡਿਨਾਈ ਕੀਤਾ ਜਿੰਨਾ ਹੋਵੇ ਅਦਬ ਦੇ ਵਿੱਚ ਰਹਿੰਦੇ ਹੋਏ ਅਸੀਂ ਔਰਤ ਦੀ ਆਇਡੈਂਟੀ ਨੂੰ ਬਹੁਤ ਜ਼ਿਆਦਾ ਡਿਸਕਲੋਜ਼ ਨਾ ਕਰੀਏ ਕੋਈ ਬਿਆਨ ਕਿਉਂਕਿ ਉਹ ਇੱਕ ਆਰਡੀਨਰੀ ਔਰਤ ਨਹੀਂ ਹੈ ਮਹਿਲਾ ਆਈਏਐਸ ਆਫੀਸਰ ਉਹਨਾਂ ਨੂੰ ਕਾਨੂੰਨ ਦਾ ਪਤਾ ਉਹਨਾਂ ਨੂੰ ਪਤਾ ਹੈ ਕਿ ਮੈਨੂੰ ਰਿਲੀਫ ਕਿਸ ਤਰ੍ਹਾਂ ਮਿਲ ਸਕਦਾ ਹੈਗਾ ਉਹਨਾਂ ਨੇ ਵੀ ਕਿਤੇ ਵੀ ਜਾ ਕੇ ਹਲੇ ਤੱਕ ਮੈਂ ਨਹੀਂ ਕਹਿੰਦਾ ਕਿ ਆਉਣ ਵਾਲੇ ਸਮੇਂ ਚ ਨਹੀਂ ਹਲੇ ਤੱਕ ਉਹਨਾਂ ਨੇ ਕਿਸੇ ਕਿਸਮ ਦੀ ਇਸ ਗੱਲ ਨੂੰ ਤੁਹਾਨੂੰ ਹਜੇ ਤੱਕ ਸਿਰਫ ਪੋਲਿਟਿਕਸ ਲੱਗਦੀ ਪਈ ਹੈ ਰਾਜੂ ਹਲੇ ਤੱਕ ਇਹ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਇਸ ਮਾਮਲੇ ਤੇ ਸਿਰਫ ਪਿਓਰਲੀ ਹਜੇ ਤੱਕ ਪੋਲਿਟਿਕਸ ਤਾਂ ਨਹੀਂ ਹੋ ਰਹੀ ਕੱਲੀ ਸਿਆਸਤ ਤਾਂ ਨਹੀਂ ਹੋ ਰਹੀ ਕਿ ਸਵਾਲ ਬਹੁਤ ਸਾਰੇ ਹੈਗੇ ਆ ਕੈਪਟਨ ਦੇ ਕਿਹੜੇ ਚਰਨ 'ਚ ਦਾਗ ਹੈ ਤੇ ਉਸ ਦਾਗ ਤੋਂ ਬਾਅਦ ਜਦੋਂ ਮੁੱਖ ਮੰਤਰੀ ਬਿਆਨ ਦਿੰਦੇ ਆ ਤਾਂ ਉਹਨਾਂ ਨੇ ਵੀ ਕਿਸੇ ਦਾ ਜ਼ਿਕਰ ਤੱਕ ਨਹੀਂ ਕੀਤਾ ਕਾ ਕਿ ਮਾਮਲਾ ਦੱਬ ਗਿਆ ਹੈਗਾ ਜਾਂ ਦਬਾ ਲਿਆ ਗਿਆ ਹੈਗਾ ਜਾਂ ਇਸ ਸਿਆਸਤ ਦੇ ਜ਼ਰੀਏ ਇਸ ਮਾਮਲੇ ਨੂੰ ਉਛਾਲ ਕੇ ਸਿਆਸੀ ਰੋਟੀਆਂ ਸੇਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਬ੍ਰੇਕ ਤੋਂ ਵਾਪਸ ਆ ਰਹੇ ਹਾਂ ਕੇਂਦਰ ਤੋਂ ਪੰਜਾਬ ਤੱਕ ਮੀਟੂ ਨੇ ਸਿਆਸਤ ਦਾ ਕਿਹੜਾ ਚਿਹਰਾ ਬੇਨਕਾਬ ਕੀਤਾ ਰਾਜੂ ਵਿਲੀਅਮ ਮੈਂ ਉੱਥੇ ਸ਼ੁਰੂ ਕਰੂੰਗਾ ਡਿਬੇਟ ਜਿੱਥੇ ਆਪਾਂ ਪਹਿਲੇ ਸੈਗਮੈਂਟ ਦੇ ਵਿੱਚ ਖਤਮ ਕੀਤੀ ਸੀ ਤੁਸੀਂ ਕਹਿ ਰਹੇ ਹੋ ਸਿਰਫ ਸਿਆਸਤ ਹੋ ਰਹੀ ਹੈ ਰਾਜੂ ਵਿਲੀਅਮ ਇਸ ਸਿਆਸਤ ਦੇ ਵਿੱਚ ਕੀ ਫਾਇਦਾ ਹੋਵੇਗਾ ਇਹ ਸਾਰਿਆਂ ਨੂੰ ਪਤਾ ਪਰ ਨੁਕਸਾਨ ਕੀ ਹੋਵੇਗਾ ਇਸ ਬਾਰੇ ਦੱਸ ਸਕਦੇ ਹੋ ਨੁਕਸਾਨ ਇਸ ਵੇਲੇ ਦੇਖੋ ਇਹ ਜਿਹੜਾ ਇਹ ਸਭ ਤੋਂ ਇਹ ਗੱਲ ਮਸਲਾ ਜਿਹੜਾ ਭਖਿਆ ਉਦੋਂ ਜਦੋਂ ਮੁੱਖ ਮੰਤਰੀ ਵੱਲੋਂ ਇਸ ਦੀ ਪ੍ਰੈਸ ਦੇ ਵਿੱਚ ਉਹਨਾਂ ਨੇ ਬਿਆਨ ਦਿੱਤਾ ਕਿ ਮਾਮਲਾ ਜਿਹੜਾ ਹੈਗਾ ਉੱਥੋਂ ਹੀ ਇਹ ਕੰਟਰੋਵਰਸੀ ਪੈਦਾ ਹੋਈ ਇਹਨੇ ਪੋਲੀਟੀਕਲ ਰੰਗਤ ਲਈ ਕਿ ਜੀ ਉਹਨੂੰ ਦਬਾਇਆ ਜਾ ਰਿਹਾ ਹੈ ਹੁਣ ਐਵੇਂ ਕਿ ਉਹ ਮੁੱਖ ਮੰਤਰੀ ਨੇ ਇਹ ਬਿਆਨ ਜਿਹੜਾ ਕਿਉਂ ਦਿੱਤਾ ਕਿਉਂ ਜ਼ਰੂਰਤ ਮਹਿਸੂਸ ਹੋਈ ਉਹਨਾਂ ਨੂੰ ਕਿ ਉਹਦੇ ਜਾਣ ਜੇ ਉਹ ਦਬਾਉਣਾ ਚਾਹੁੰਦੇ ਸੀਗੇ ਤਾਂ ਅਖਬਾਰ 'ਚ ਬਿਆਨ ਦੇਣ ਦੀ ਜ਼ਰੂਰਤ ਨਹੀਂ ਸੀਗੀ ਉਹਨਾਂ ਨੂੰ ਲੁਕਿਆ ਰਹਿਣ ਦਿੰਦੇ ਮਾਮਲਾ ਠੀਕ ਹੈ ਲੈ ਉਹ ਮੀਡੀਆ ਉਹਨੂੰ ਕਰਦਾ ਜਿਵੇਂ ਮਰਜ਼ੀ ਕਰਦਾ ਲੇਕਿਨ ਉਹਦਾ ਇੱਕ ਥੋੜ੍ਹਾ ਪਸਮੰਜ਼ਰ ਹੈ ਪਸਮੰਜ਼ਰ ਇਹ ਹੈਗਾ ਕਿ ਵੀ ਇੱਕ ਤਾਂ ਕੁਛ ਦਿਨ ਪਹਿਲਾਂ ਹੀ 5 ਦਿਨ 7 ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਬਹੁਤ ਬੜਾ ਰੇਲ ਹਾਦਸਾ ਦੁਖਾਂਤ ਹੋਇਆ ਜਿਹਦੇ 'ਚ ਸਰਕਾਰ ਬੁਰੀ ਤਰ੍ਹਾਂ ਘਿਰੀ ਔਰ ਉਹਨੂੰ ਜਿਹੜੇ ਵਿਰੋਧੀ ਜਿਹੜਾ ਪੋਲੀਟੀਕਲ ਪਾਰਟੀਆਂ ਹੈਗੀਆਂ ਨੇ ਉਹਨਾਂ ਨੇ ਬਹੁਤ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਆ ਉਸ ਤੋਂ ਇਲਾਵਾ ਇੱਕ ਬਹੁਤ ਬੜਾ ਸੀਗਾ ਕਿ ਬਈ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਜਿਹੜਾ ਸੈਕਸ਼ੂਅਲ ਹੈਰਸਮੈਂਟ ਆ ਉਹਦੇ 'ਚ ਬਹੁਤ ਬੜੇ ਬੜੀਆਂ ਜਰਨਲਿਸਟ ਲੇਡੀਜ਼ ਆਈਆਂ ਉਹ ਸਾਹਮਣੇ ਆਈਆਂ ਆਪਣਾ ਸ਼ੋਬਿਜ਼ ਦੇ ਵਿੱਚ ਫਿਲਮ ਐਕਟਰ ਸਾਹਮਣੇ ਆਏ ਤਾਂ ਉਹ ਇੱਕ ਨੈਸ਼ਨਲ ਇੱਕ ਮਾਹੌਲ ਇਹੋ ਜਿਹਾ ਬਣਿਆ ਸੀਗਾ ਔਰ ਉਸ ਮਾਹੌਲ ਦੇ ਵਿੱਚ ਜਦੋਂ ਕਿ ਕਾਂਗਰਸ ਪਾਰਟੀ ਨੇ ਐਮ ਜੇ ਅਕਬਰ ਜਿਹੜਾ ਸੀਨੀਅਰ ਮਿਨਿਸਟਰ ਸੀਗਾ ਐਨ ਡੀ ਏ ਦਾ ਉਹਦੇ ਅਸਤੀਫੇ ਦੀ ਮੰਗ ਕੀਤੀ ਔਰ ਸਾਰਾ ਕੁਝ ਉਸ ਮੰਜ਼ਰ ਦੇ ਵਿੱਚ ਇਹ ਗੱਲ ਨੂੰ ਚੀਫ ਮਿਨਿਸਟਰ ਨੇ ਸ਼ਾਇਦ ਇਹ ਸਮਝਿਆ ਜ਼ਰੂਰੀ ਕਿ ਇਹਦੀ ਜਿਹੜੀ ਹੈ ਉਹ ਤਰਦੀਦ ਕੀਤੀ ਜਾਵੇ ਜਾਂ ਇਹਨੂੰ ਮਾਮਲੇ ਨੂੰ ਮੀਡੀਆ 'ਚ ਲਿਆ ਕੇ ਆਪਣੀ ਸਾਈਡ 'ਤੇ ਸਫਾਈ ਪੇਸ਼ ਕੀਤੀ ਜਾਵੇ ਤਾਂ ਕਿ ਐਕਸਪੋਜ਼ ਨਾ ਹੋਣ ਬਾਕੀ ਇਸ਼ੂਸ ਨੂੰ ਪਾਸੇ ਕਰਕੇ ਅਸਤੀਫਾ ਲਿਆ ਗਿਆ ਪਾਰਟੀ ਔਰ ਮੇਰੀ ਜਿਹੜੀ ਇਨਫੋਰਮੇਸ਼ਨ ਇਹ ਹੈਗੀ ਹੈ ਕਿ ਇੱਕ ਦਿਨ ਪਹਿਲਾਂ ਬਕਾਇਦਾ ਮੈਨੂੰ ਇੱਕ ਬਹੁਤ ਸੀਨੀਅਰ ਮੰਤਰੀ ਜਿਹੜੇ ਹੈ ਪੰਜਾਬ ਦੇ ਉਹਨਾਂ ਨਾਲ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਇਹ ਗੱਲ ਕੀਤੀ ਕਿ ਬਾਲ ਰਾਹੁਲ ਗਾਂਧੀ ਇਸ ਟੂ ਟੇਕ ਦਾ ਫਾਈਨਲ ਕਾਲ ਇਹ ਮਾਮਲਾ ਇੱਥੋਂ ਤੱਕ ਦਾ ਨਹੀਂ ਹੈਗਾ ਇਹ ਮਾਮਲਾ ਦਿੱਲੀ ਤੱਕ ਹੈ ਬਰਿੰਦਰ ਢਿੱਲੋਂ ਪਾਰਟੀ ਅਫੋਰਡ ਨਹੀਂ ਕਰਦੀ ਠੀਕ ਹੈ ਬਰਿੰਦਰ ਢਿੱਲੋਂ ਮੁੱਖ ਮੰਤਰੀ ਸਾਹਿਬ ਨੇ ਇਹ ਚੀਜ਼ਾਂ ਦੱਸ ਕੇ ਆਪਦੇ ਆਪ ਨੂੰ ਸੇਵ ਕੀਤਾ ਸਰਕਾਰ ਨੂੰ ਸੇਵ ਕੀਤਾ ਜਾਂ ਮੁੱਖ ਮੰਤਰੀ ਸਾਹਿਬ ਇਹ ਚਾਹੁੰਦੇ ਆ ਕਿ ਇਸ ਮੰਤਰੀ ਦਾ ਨਾਮ ਜਿਹਦਾ ਜ਼ਿਕਰ ਹੋ ਰਿਹਾ ਉਹਦਾ ਨਾਮ ਉਛਲਣਾ ਚਾਹੀਦਾ ਦੇਖੋ ਤੁਸੀਂ ਨਾ ਸਾਰੇ ਕਹਿ ਰਹੇ ਮੁੱਦਾ ਹਾਲੇ ਤੱਕ ਕਿਸੇ ਨੂੰ ਮੁੱਦਾ ਪਤਾ ਹੀ ਨਹੀਂ ਹੈਗਾ ਵੀ ਮੁੱਦਾ ਕੀ ਸੀਗਾ ਤਾਂ ਹੀ ਤੁਹਾਨੂੰ ਸੱਦਿਆ ਤੁਸੀਂ ਵੀ ਨਹੀਂ ਦੱਸਦੇ ਪਏ ਅਸੀਂ ਫਿਰ ਤੁਹਾਨੂੰ ਇਹ ਕਹਿ ਰਹੇ ਨਾ ਭਾਜੀ ਅਗਰ ਤੁਸੀਂ ਇਸ ਚੀਜ਼ ਦੇ ਗਹਿਰਾਈ ਵਿੱਚ ਜਾਣਾ ਚਾਹੁੰਦੇ ਹੋ ਡੂੰਘਾਈ ਵਿੱਚ ਜਾਣਾ ਚਾਹੁੰਦੇ ਹੋ ਮੈਡਮ ਹਰਜਿੰਦਰ ਕੌਰ ਜੀ ਵੀ ਬੜੇ ਵਧੀਆ ਤਰੀਕੇ ਨਾਲ ਕਹਿ ਰਹੇ ਆ ਆਪਾਂ ਕਿਸੇ ਦੀ ਚਿੱਥੜੇ ਉਧਾਰ ਰਹੇ ਹਾਂ ਕਿਸੇ ਦੀ ਇੱਜ਼ਤ ਦੇ
ਆਪਾਂ ਕਿਸੇ ਨੂੰ ਉਸ ਤਰੀਕੇ ਨਾਲ ਬਦਨਾਮ ਕਰ ਰਹੇ ਹਾਂ। ਇੱਕ ਇਹੋ ਜਿਹਾ ਬਚੀਦਾ ਮਸਲਾ ਹੈਗਾ ਵਾ ਜਿਹਦੇ ਵਿੱਚ ਤੁਸੀਂ ਨਾ ਆਪਣਾ, ਅਗਰ ਅੱਜ ਮੰਤਰੀ ਸਾਹਿਬ ਦੀ ਕੋਈ ਡਿਨਾਇਬਿਲਟੀ ਆ ਜਾਂ ਮੰਤਰੀ ਸਾਹਿਬ ਦਾ ਕਿਸੇ ਦਾ ਤੁਸੀਂ ਨਾਮ, ਆਪਣੇ ਸਮਾਂ ਲੱਗਦਾ ਹਰ ਚੀਜ਼ ਨੂੰ, ਜੋ ਵੀ ਚੀਜ਼ ਆ ਸਾਹਮਣੇ ਆਊਗੀ ਪਬਲਿਕ ਲਾਈਫ ਦੇ ਵਿੱਚ ਇਹ ਚੀਜ਼ਾਂ ਛੁਪਦੀਆਂ ਨਹੀਂ। ਲੇਕਿਨ ਜਿਹੜੀ ਸਿਆਸਤ ਹੋ ਰਹੀ ਆ, ਮੇਰੀ ਸਿਰਫ ਇੱਕ ਛੋਟੀ ਜਿਹੀ ਗੱਲ ਸੁਣ ਲਓ, ਤੁਸੀਂ ਮੇਰੀ ਮੇਰੀ ਉਸ ਇੱਜ਼ਤ ਉਛਲਦੀ ਨੂੰ ਬਚਾ ਲਓ ਨਾ। ਅਸੀਂ ਬਚਾ ਰਹੇ ਹਾਂ, ਦੱਸ ਦੋ ਤੁਸੀਂ ਇੱਕ ਚੀਜ਼ ਨੂੰ ਜਦੋਂ ਵਿਲੀਅਮ ਜੀ ਨੇ ਬੜੇ ਪੁਆਇੰਟ ਬਾਏ ਪੁਆਇੰਟ ਰਿਬਟਲ ਕੀਤਾ ਔਰ ਮੇਰੇ ਹਿਸਾਬ ਨਾਲ ਬੜਾ ਵਧੀਆ ਰਿਬਟਲ ਕੀਤਾ। ਸਭ ਤੋਂ ਪਹਿਲੀ ਗੱਲ, ਐਮ ਜੀ ਅਕਬਰ ਦੀ ਅੱਜ ਅਕਾਲੀ ਦਲ ਨੇ ਏਡਾ ਵੱਡਾ ਮੁੱਦਾ ਚੁੱਕਿਆ, ਐਮ ਜੀ ਅਕਬਰ ਦਾ ਏਡਾ ਵੱਡਾ ਮੁੱਦਾ ਸੀ, ਪ੍ਰੂਫ ਸੀਗੇ, ਰਿਟਨ ਕੰਪਲੇਂਟ ਸੀਗੀਆਂ ਉਹਦੇ। ਉਹ ਨਾ ਬੀਬੀ ਹਰਸਿਮਰਤ ਕੌਰ ਬਾਦਲ ਨੇ ਅਸਤੀਫਾ ਮੰਗਿਆ, ਨਾ ਉਦੋਂ ਸੁਖਬੀਰ ਸਿੰਘ ਬਾਦਲ ਨੇ ਮੰਗਿਆ। ਅੱਜ ਡਬਲ ਸਟੈਂਡਰਡ ਅਗਰ ਹੋ ਰਿਹਾ, ਜਿੱਥੇ ਕੰਪਲੇਂਟ ਨਹੀਂ, ਜਿੱਥੇ ਕੰਪਲੇਂਟ ਨਹੀਂ, ਜਿੱਥੇ ਮੰਤਰੀ ਨਹੀਂ, ਕੋਈ ਰਿਟਨ ਪ੍ਰੂਫ ਨਹੀਂ, ਕੋਈ ਗੱਲ ਦੀ ਗੁੰਜਾਇਸ਼ ਨਹੀਂ। ਇੱਕ ਗੱਲ ਨੂੰ ਸਿਰਫ ਸੀ ਐਮ ਸਾਹਿਬ ਦੀ ਇਸ ਗੱਲ ਨੂੰ ਅਗਰ ਮਿਸਅੰਡਰਸਟੈਂਡਿੰਗ ਨੂੰ ਅਸੀਂ ਕਹਿੰਦੇ ਕਲੀਅਰ ਹੋਈ, ਹੁਣ ਮਿਸਅੰਡਰਸਟੈਂਡਿੰਗ ਨੂੰ ਸੈਕਸ਼ੁਅਲ ਹਰਾਸਮੈਂਟ ਕਿਹਾ ਜਾ ਰਿਹਾ, ਮਿਸਅੰਡਰਸਟੈਂਡਿੰਗ ਨੂੰ ਇੱਕ ਕਈ ਚੀਜ਼ਾਂ ਕਹੀ ਜਾ ਰਹੀਆਂ, ਉਹਦੇ ਵਿੱਚ ਕਈ ਗੱਲਾਂ ਇਹੋ ਜਿਹੀਆਂ ਉਭਰ ਕੇ ਆਈਆਂ। ਕਿਉਂ? ਕਿਉਂਕਿ ਇੱਕ ਗੱਲਾਂ ਦੇ ਦਲਦਲ ਦੇ ਵਿੱਚ ਆਪਾਂ ਉਲਝਦੇ ਜਾ ਰਹੇ। ਮੈਂ ਸਿਰਫ ਡਬਲ ਸਟੈਂਡਰਡ, ਅਗਰ ਸੈਕਸ਼ੁਅਲ ਹਰਾਸਮੈਂਟ ਆ ਇਸ ਤੋਂ ਕਲੀਅਰ ਮੈਂ ਨਹੀਂ ਕਹਿ ਸਕਦਾ। ਅਗਰ ਸੈਕਸ਼ੁਅਲ ਹਰਾਸਮੈਂਟ ਹੋਊਗੀ, ਮੰਤਰੀ ਸਾਹਿਬ ਦਾ ਅਸਤੀਫਾ ਵੀ ਹੋਊਗਾ ਔਰ ਹਰ ਚੀਜ਼ ਹੋਊਗੀ। ਲੇਕਿਨ ਜਦ ਤੱਕ ਉਹ ਚੀਜ਼ ਸਿੱਧ ਨਹੀਂ ਹੋ ਜਾਂਦੀ, ਜਦ ਤੱਕ ਉਹ ਚੀਜ਼ ਦਾ ਕੋਈ ਪ੍ਰੂਫ ਨਹੀਂ ਆ ਜਾਂਦਾ, ਅੱਜ ਅਸੀਂ ਐਵੇਂ ਇੱਕ ਬੰਦੇ ਦੇ ਉੱਤੇ ਕਰ ਦਈਏ, ਕੱਲ ਨੂੰ ਪਬਲਿਕ ਡਿਸਕੋਰਸ ਦੇ ਵਿੱਚ ਇੱਕ ਕੁਐਸਚਨ ਮਾਰਕ ਅਗਲੇ ਦੇ ਉੱਤੇ, ਜ਼ਿੰਦਗੀ ਦੇ ਉੱਤੇ ਫਾਲਤੂ ਦਾ ਲਵਾ ਦਈਏ ਆਪਾਂ ਬਿਨਾਂ ਕਿਸੇ ਗੱਲੋਂ ਕਿਸੇ ਦੇ ਚਿੱਥੜੇ ਉਡਾਉਣ ਤੋਂ ਪਹਿਲਾਂ। ਲੇਕਿਨ ਅਕਾਲੀ ਦਲ ਦਾ ਕੰਮ ਹੋਇਆ, ਉਧਰੋਂ ਸੁਖਪਾਲ ਖਹਿਰਾ ਨੂੰ ਲਾਈਮ ਲਾਈਟ 'ਚ ਰਹਿਣ ਨੂੰ, ਉਹਨੂੰ ਦੋ ਮਿੰਟ ਕੁਛ ਨਾ ਕੁਛ ਚੀਜ਼ ਚਾਹੀਦੀ ਹੁੰਦੀ। ਹਾਲੇ ਕੀ, ਜਦਕਿ ਅਗਰ ਤੁਸੀਂ ਪੁਰਾਣਾ ਪਿਛੋਕੜ ਵੇਖੋ, ਅਗਰ ਤਾਂ ਇਹ ਸਾਰੇ ਇਸ ਮੁੱਦੇ ਦੇ ਉੱਤੇ ਇੰਨੇ ਸੰਜੀਦੇ ਹੁੰਦੇ, ਅਗਰ ਅਕਾਲੀ ਦਲ ਇੰਨੀ ਸੰਜੀਦੀ ਹੁੰਦੀ, ਤੇ ਜਦੋਂ ਐਮ ਜੀ ਅਕਬਰ ਦੀ ਗੱਲ ਆਈ, ਕਦੀ ਇੱਕ ਬੀਬੀ ਹਰਸਿਮਰਤ ਕੌਰ ਖੁਦ ਇੱਕ ਲੇਡੀ ਆ, ਕਦੀ ਉਹਨਾਂ ਨੂੰ ਉਦੋਂ ਅਸਤੀਫੇ ਦੀ ਮੰਗ ਨਾ ਮੰਗੀ ਗਈ, ਮੈਂ ਬਿਲਕੁਲ ਨਹੀਂ। ਮੈਂ ਤੁਹਾਨੂੰ ਪਹਿਲਾਂ ਇਹ ਕਹਿਣਾ ਚਾਹੂੰਗੀ ਕਿ ਸਰਕਾਰਾਂ ਨੇ, ਕਾਂਗਰਸ ਸਰਕਾਰ ਨੇ ਤੇ ਇੱਥੇ ਬੇਗੁਨਾਹ ਮਾਵਾਂ ਦੇ ਪੁੱਤ ਜਿਹੜੇ ਹਜ਼ਾਰਾਂ ਦੀ ਗਿਣਤੀ ਚ ਮਰਵਾਤੇ ਅੱਤਵਾਦੀ ਕਹਿ ਕੇ, ਇਹ ਇਸੇ ਇੱਥੇ ਪੰਜਾਬ ਦੀ ਸਟੇਟ ਵਿੱਚ ਹੋਇਆ ਔਰ ਅਸੀਂ ਜਸਟੀਫਿਕੇਸ਼ਨ ਬਣਾ ਰਹੇ ਹਾਂ? ਬਿਲਕੁਲ ਨਹੀਂ। ਮੈਂ ਬਿਲਕੁਲ ਸਿੱਧੀ ਤਰ੍ਹਾਂ, ਅਸੀਂ ਅੱਜ ਗਏ ਆ ਮੁੱਖ ਮੰਤਰੀ ਦੇ ਦਰਵਾਜ਼ੇ ਤੇ ਗਏ ਆ, ਠੀਕ ਜਗ੍ਹਾ ਤੇ ਜਾ ਕੇ ਨੌਕ ਕੀਤਾ ਹੈਗਾ, ਕਿਉਂਕਿ ਇਹ ਉਹਨਾਂ ਦੀ ਡਿਊਟੀ ਬਣਦੀ ਸੀ। ਇਹਦੇ ਵਿੱਚ 200% ਇਹ ਗੱਲ ਕਰਾਂਗੇ ਕਿ ਉਸ ਆਈਐਸ ਅਫਸਰ ਨੂੰ ਦਬਾਇਆ ਜਾ ਰਿਹਾ ਹੈ ਔਰ ਇਹ ਗੱਲ ਨੂੰ ਇਹ ਕਹਿਣਾ ਜਵਾਬ ਨਹੀਂ ਹੈਗਾ, ਸੁਝਾ ਲਿਆ ਜਾ ਰਿਹਾ ਹੈ ਰਾਹੁਲ ਗਾਂਧੀ ਦੇ ਕੋਲ, ਤੁਹਾਡੇ ਤੇ ਜਵਾਬ ਮੰਗਿਆ ਜਾ ਰਿਹਾ, ਤੁਹਾਡੇ ਤੇ ਜਵਾਬ ਮੰਗਿਆ ਜਾ ਰਿਹਾ। ਐਮ ਜੀ ਅਕਬਰ ਦੇ ਮੁੱਦੇ ਤੇ ਤੁਸੀਂ ਕਿਉਂ ਨਹੀਂ ਪ੍ਰੋਟੈਸਟ ਕੀਤਾ? ਮੈਂ ਚੰਡੀਗੜ੍ਹ ਵਿੱਚ ਬੈਠੀ ਹਾਂ ਔਰ ਇੱਥੇ ਮੈਂ ਆਲਵੇਜ਼ ਵਿਮਨ ਰਾਈਟਸ ਦੀ ਗੱਲ ਕੀਤੀ ਹੈ ਔਰ ਹਮੇਸ਼ਾ ਮੈਂ ਉਸ ਹੱਕ ਵਿੱਚ ਜੂਝੀ ਵੀ ਆ ਔਰ ਇੱਥੇ ਸਪੋਕਸ ਪਰਸਨ ਹੋ ਅਕਾਲੀ ਦਲ ਨੇ ਕਦੇ ਪ੍ਰੋਟੈਸਟ ਕੀਤਾ ਐਮ ਜੀ ਅਕਬਰ ਤੇ? ਮੈਂ ਤੁਸੀਂ ਅੱਜ ਜਿਹੜੀ ਮੈਂ ਗੱਲ ਕਰ ਰਹੀ ਹਾਂ ਨਾ, ਤੁਸੀਂ ਇਹਦੀ ਬਿਲਕੁਲ ਠੀਕ ਹੈ ਪਰ ਉਸ ਮੁੱਦੇ ਤੇ ਨਾ ਨਹੀਂ ਕਰਦੇ ਨਾ, ਨਹੀਂ ਅਸੀਂ ਡਬਲ ਸਟੈਂਡਰਡ ਤੇ ਡਬਲ ਸਟੈਂਡਰਡ ਨਹੀਂ ਰੱਖ ਸਕਦੇ, ਡਬਲ ਸਟੈਂਡਰਡ ਉਹ ਅਗਰ ਸਾਡਾ ਕੋਈ ਕਰੇ ਤੇ ਇਹ ਸਵਾਲ ਤੁਹਾਨੂੰ ਕਰਦਾ ਪ੍ਰਿੰਦਾ ਢਿੱਲੋਂ, ਮੈਂ ਇਹ ਸਵਾਲ ਤੁਹਾਨੂੰ ਮੈਂ ਕਰਦਾ ਜੇ ਚੀਜ਼ਾਂ ਬਾਹਰ ਆਉਂਦੀਆਂ ਹੈਗੀਆਂ, ਜੇ ਚੀਜ਼ਾਂ ਬਾਹਰ ਆਉਂਦੀਆਂ ਤੁਸੀਂ ਕੀ ਕਰ ਲਿਆ? ਅਸੀਂ ਕਹਿ ਰਹੇ ਹਾਂ ਅਗਰ ਕੋਈ ਚੀਜ਼ ਚਾਰ ਲਾਈਨਾਂ ਲਿਖ ਕੇ ਭੇਜਤੀਆਂ ਤੁਸੀਂ ਕੀ ਕਰ ਲਿਆ? ਮੈਂ ਇਸ ਤੋਂ ਵੱਧ ਕੈਟੇਗਰੀਕਲੀ ਮੇਰੀ, ਮੈਂ ਆਪਣੀ ਪਾਰਟੀ ਦੀ ਇੱਕ ਅਫੀਸ਼ੀਅਲ ਸਟੇਟਮੈਂਟ ਦੇ ਉੱਤੇ ਤੁਹਾਨੂੰ ਬਤੌਰ ਕਹਿ ਰਿਹਾ, ਅਗਰ ਕੋਈ ਸੈਕਸ਼ੁਅਲ ਹਰਾਸਮੈਂਟ ਹੋਊਗੀ, ਅਗਰ ਕੋਈ ਇਹੋ ਜੀ ਕੰਪਲੇਂਟ ਹੋਊਗੀ, ਮੈਨੂੰ ਕਲੀਅਰ ਦੱਸੋ ਮੈਂ ਹੋਊਗੀ ਨਹੀਂ, ਮੈਨੂੰ ਦੱਸੋ ਵੀ ਮਸਲਾ ਨਿਬੜ ਚੁੱਕਿਆ, ਐਵੇਂ ਸਿਆਸਤ ਹੋ ਰਹੀ ਹੈ? ਮੈਂ ਉਹ ਕਹਿ ਰਿਹਾ ਕਿਉਂ ਕਹਿੰਦੇ ਕਿ ਰਾਹੁਲ ਗਾਂਧੀ ਫੈਸਲਾ ਕਰਨਗੇ, ਇਹ ਆਪਣੀ ਤੁਸੀਂ ਇਹ ਗੱਲ ਕਹਿ ਦੋ, ਤੁਸੀਂ ਇਹ ਗੱਲ ਕਹਿ ਦੋ ਮਸਲਾ ਨਿਬੜ ਚੁੱਕਿਆ, ਐਵੇਂ ਸਿਆਸਤ ਹੋ ਰਹੀ ਹੈ? ਕਹਿ ਦੋ, ਮੈਂ ਕਹਿ ਰਿਹਾ ਮਸਲਾ ਨਿਬੜ ਚੁੱਕਿਆ, ਅਗਰ ਕੋਈ ਗੱਲ ਹੈ, ਅਗਰ ਕੋਈ ਕੰਪਲੇਂਟ ਹੈ, ਅਗਰ ਕੋਈ ਫਾਰਮਲ ਕੰਪਲੇਂਟ ਇੱਕ ਵੀ ਕਿਤੇ, ਦੇਖੋ ਇਸ ਚੀਜ਼ ਦੇ ਵਿੱਚ ਤੁਹਾਨੂੰ ਰੱਖਣਾ ਚਾਹੀਦਾ, ਤੁਸੀਂ ਅੱਜ ਕੰਪਲੇਂਟ ਹੈ ਨਹੀਂ, ਅਸੀਂ ਕਿਹਦੇ ਤੇ ਐਕਸ਼ਨ ਲੈ ਲਈਏ? ਠੀਕ ਹੈ ਰਾਜੂ ਵਿਲੀਅਮ, ਇਹਨਾਂ ਦਾ ਪੁਆਇੰਟ ਹੈਗਾ, ਇਹਨਾਂ ਦਾ ਤੁਹਾਡਾ ਪੁਆਇੰਟ ਲੈ ਰਿਹਾ, ਤੁਹਾਡਾ ਪੁਆਇੰਟ ਲੈ ਰਿਹਾ ਰਾਜੂ ਵਿਲੀਅਮ, ਇਹਨਾਂ ਦਾ ਪੁਆਇੰਟ ਹੈਗਾ ਕਿ ਕੰਪਲੇਂਟ ਹੈ ਨਹੀਂ, ਮੰਤਰੀ ਦਾ ਪਤਾ ਨਹੀਂ, ਮੀਡੀਆ ਰਿਪੋਰਟਸ ਦੇ ਹਵਾਲੇ ਨਾਲ ਸਭ ਕੁਝ ਕੀਤਾ ਜਾ ਰਿਹਾ ਹੈ। ਰਾਜੂ ਵਿਲੀਅਮ ਤਾਂ ਸੇਮ ਚੀਜ਼ ਹੀ ਕਹਿ ਰਿਹਾ ਜੋ ਬ੍ਰਿੰਦਰ ਜੀ ਕਹਿ ਰਹੇ। ਮੈਂ ਇਹ ਕਹਿ ਰਿਹਾ ਮੇਰਾ ਤਾਂ ਕੋਈ ਰਾਜਨੀਤਿਕ ਮੁਫਾਦ ਨਹੀਂ ਹੈਗਾ ਇਹਦੇ ਵਿੱਚ, ਮੈਂ ਤਾਂ ਐਜ਼ ਅ ਬਤੌਰ ਜਰਨਲਿਸਟ ਜਿਹੜੀ ਹੈ ਜੋ ਚੀਜ਼ਾਂ ਸਾਹਮਣੇ ਆਈਆਂ ਉਹਦੇ 'ਚ ਇੱਕ ਚੀਜ਼ ਤਾਂ ਇਹ ਹੈਗੀ ਹੈ, ਇਹ ਗੱਲ ਠੀਕ ਕਹਿ ਰਹੇ ਹੈਗੇ ਨੇ ਆਪਣੇ ਵਰਿੰਦਰ ਜੀ ਕਿ ਬਈ ਕਾਨੂੰਨ ਜਦੋਂ ਉਹ ਨੂੰ ਐਕਟੀਵੇਟ ਕਰਨ ਵਾਸਤੇ ਕੰਪਲੇਨੈਂਟ, ਸਾਡਾ ਜਿਹੜਾ ਸਿਸਟਮ ਹੈਗਾ ਜੁਡੀਸ਼ੀਅਲ ਸਿਸਟਮ ਉਹਦੇ 'ਚ ਵੀ ਕੰਪਲੇਨੈਂਟ ਦਾ ਜਿਹੜਾ ਉਹ ਹੋਣਾ ਬਹੁਤ ਜ਼ਰੂਰੀ ਹੈਗਾ। ਹੁਣ ਇਸ ਇਹਦੇ 'ਚ ਇੱਕ ਚੀਜ਼ ਦੇਖੋ ਕਿ ਵੀ ਅਖਬਾਰ 'ਚ ਖਬਰ ਛਪੀ, ਮੁੱਖ ਮੰਤਰੀ ਉਹਦੇ ਉੱਤੇ ਆਪਣੀ ਸਫਾਈ ਦੇ ਰਹੇ ਨੇ ਔਰ ਸਫਾਈ ਕੀ ਦੇ ਰਹੇ ਨੇ ਕਿ ਬਈ ਉਹਨਾਂ ਨੇ ਡਿਨਾਈ ਨਹੀਂ ਕੀਤਾ ਵੀ ਨਹੀਂ ਹੋਇਆ, ਉਹਨਾਂ ਨੇ ਕਿਹਾ ਕਿ ਇੱਦਾਂ ਹੋਇਆ, ਮੇਰੇ ਕੋਲ ਕੰਪਲੇਂਟ ਆਈ, ਮੈਨੂੰ ਪਤਾ ਲੱਗਿਆ ਔਰ ਉਹਨੇ ਅਪੋਲੋਜਾਈਜ਼ ਜਿਹੜਾ ਹੈਗਾ ਉਹਨੂੰ ਕੀਤਾ, ਮਾਫ਼ੀ ਮੰਗੀ ਹੈ ਮੰਤਰੀ ਨੇ, ਇਹ ਗੱਲ ਮੰਨੀ। ਇਹਦਾ ਮਤਲਬ ਹੈ ਕਿ
ਮੁੱਖਮੰਤਰੀ ਨੇ ਕਿਹਾ, ਠੀਕ ਹੈ ਜੀ। ਦੂਜੀ ਗੱਲ ਹੈ ਕਿ ਮੈਂ ਇੱਥੇ ਸਮਝਦਾ ਕਿ ਮੁੱਖ ਮੰਤਰੀ ਨੇ ਆਪਣੇ ਲਿਹਾਜ਼ ਨਾਲ, ਜਿਹੜਾ ਮੈਂ ਪੋਲੀਟੀਕਲ ਦੱਸਿਆ ਸੀਗਾ ਕਿ ਇੱਕ ਇੱਕ ਉਹਦਾ ਪਸਮੰਜ਼ਰ ਹੈਗਾ, ਉਹਦੇ 'ਚ ਉਹਨਾਂ ਨੇ ਆਪਣੇ ਸਮੇਂ ਦੇ ਮੁਤਾਬਕ ਠੀਕ ਸਟੈਪ ਲਿਆ। ਔਰ ਇਸ ਉਹਨਾਂ ਨੇ ਇਸ, ਮੈਂ ਨਹੀਂ ਕਹਿੰਦਾ ਉਹਨਾਂ ਨੇ ਗੱਲ ਨੂੰ ਦਬਾਇਆ, ਜੇ ਗੱਲ ਨੂੰ ਦਬਾਉਣਾ ਹੁੰਦਾ ਤਾਂ ਮੁੱਖ ਮੰਤਰੀ ਨੂੰ ਬਿਆਨ ਦੇਣ ਦੀ ਜ਼ਰੂਰਤ ਨਹੀਂ ਸੀ। ਚਲੋ ਮੈਨੂੰ ਇੱਕ ਚੀਜ਼ ਸਾਫ਼, ਦੂਸਰੀ ਗੱਲ ਇਹ ਹੈਗੀ ਹੈ ਸਾਹਿਬ ਨੇ ਸਫਾਈ ਦਿੱਤੀ, ਮੁੱਖ ਮੰਤਰੀ ਸਾਹਿਬ ਨੇ ਰਾਜਨੀਤੀ ਕੀਤੀ। ਮੈਂ ਇਹ ਕਹਿ ਰਿਹਾ ਨਾ ਕਿ ਵੀ ਉਹਨਾਂ ਦਾ ਜਿਹੜਾ ਮੁੱਖ ਮੰਤਰੀ ਦੀ ਸਫਾਈ ਹੈਗੀ ਹੈ ਐਜ਼ ਅ ਐਡਮਿਨਿਸਟ੍ਰੇਟਰ, ਜਿਹੜਾ ਮੈਂ ਤੁਹਾਨੂੰ ਦੱਸਿਆ ਮਾਹੌਲ ਕੀ ਸੀਗਾ ਕਿ ਜਿਹੜਾ ਅੰਮ੍ਰਿਤਸਰ ਵਾਲਾ ਉੱਥੇ ਸਰਕਾਰ ਘਿਰੀ ਹੋਈ ਹੈ, ਉੱਥੇ ਮੀਟੂ ਵਾਲਾ ਜਿਹੜਾ ਕੈਂਪੇਨ, ਉੱਥੇ ਸਰਕਾਰ ਰੋਂਗ ਫੁੱਟ 'ਤੇ ਫੜੀ ਜਾਂਦੀ ਹੈਗੀ ਹੈ, ਜੇ ਕਿਉਂਕਿ ਐਮ ਜੇ ਅਕਬਰ ਦੇ ਅਸਤੀਫੇ ਦੀ ਮੰਗ ਕਰਦੇ ਹੈ, ਆਪਣੀ ਐੱਨ ਐੱਸ ਯੂ ਆਈ ਦਾ ਵੱਡਾ ਲੀਡਰ ਉਹਦਾ ਅਸਤੀਫਾ ਲੈ ਲਿਆ ਗਿਆ ਹੈਗਾ। ਔਰ ਮੈਂ ਤੁਹਾਨੂੰ ਇਹ ਵੀ ਤੁਹਾਡੇ ਨਾਲ ਗੱਲ ਸਾਂਝੀ ਕਰ ਲਈ ਹੈ ਕਿ ਇਹ ਮਾਮਲਾ ਜਿਹੜਾ ਹੈਗਾ ਕਾਂਗਰਸ ਹਾਈਕਮਾਂਡ ਰਾਹੁਲ ਗਾਂਧੀ ਤੱਕ ਪਹੁੰਚ ਚੁੱਕਿਆ ਹੈਗਾ, ਇਹ ਮੇਰੀ ਪੱਕੀ ਇਨਫੋਰਮੇਸ਼ਨ। ਰਾਹੁਲ ਗਾਂਧੀ ਨੇ ਕਰਨਾ ਫੈਸਲਾ, ਰਾਹੁਲ ਗਾਂਧੀ ਨੇ ਕਰਨਾ ਹੈ, ਹੋਊਗਾ ਫੈਸਲਾ, ਮਾਮਲਾ ਨਿਬੜਿਆ ਤਾਂ ਨਹੀਂ, ਮਾਮਲਾ ਨਿਬੜਿਆ ਤਾਂ ਨਹੀਂ, ਨਹੀਂ ਨਹੀਂ ਨਿਬੜਿਆ, ਇੱਕ ਹੋਰ ਬੜਾ ਬ੍ਰੇਕ ਲਵਾਂ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ, ਮਾਮਲਾ ਨਿਬੜਿਆ ਨਹੀਂਗਾ, ਮਾਮਲਾ ਨਿਬੜਿਆ, ਜੇ ਸਿਆਸਤ ਨਹੀਂ ਹੋ ਰਹੀ ਹੈ ਤਾਂ ਮਾਮਲਾ ਵੀ ਜਿੰਦਾ ਹੈਗਾ, ਬ੍ਰੇਕ ਤੋਂ ਵਾਪਸ ਆਏ ਕੁਝ ਹੋਰ ਸਵਾਲ ਹੋਣਗੇ ਜ਼ਰੂਰ। ਕੇਂਦਰ ਤੋਂ ਪੰਜਾਬ ਤੱਕ ਮੀਟੂ ਨੇ ਸਿਆਸਤ ਦਾ ਕਿਹੜਾ ਚਿਹਰਾ ਬੇਨਕਾਬ ਕੀਤਾ? ਹਰਜਿੰਦਰ ਕੌਰ ਜੀ, ਤੋਂ ਨਾਮ ਲੈਣ 'ਚ ਕੀ ਪਰੇਸ਼ਾਨੀ ਹੈ? ਮੈਨੂੰ ਕੋਈ ਪਰੇਸ਼ਾਨੀ ਨਹੀਂ ਹੈ, ਤੁਹਾਡੇ ਲੀਡਰ ਨਾਮ ਲੈ ਰਹੇ ਆ ਤੁਸੀਂ ਇੱਥੇ, ਬਿਲਕੁਲ ਚਰਨਜੀਤ ਚੰਨੀ ਦੇ ਉੱਪਰ ਦੋਸ਼ ਹੈ ਸਿੱਧਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ, ਨਾਮ ਜਿਹੜਾ ਹੁਣ ਸਪਸ਼ਟ ਹੋ ਕੇ ਸਾਹਮਣੇ ਆਇਆ ਹੋਇਆ, ਔਰ ਮੁੱਖ ਮੰਤਰੀ ਸਾਹਿਬ ਨੇ ਆਪ ਇਹਨੂੰ ਐਡਮਿਟ ਕਰ ਲਿਆ ਕਿ ਮਸਲਾ ਸੀਗਾ, ਇਸ ਤੋਂ ਅਗਲੀ ਗੱਲ ਵੀ ਐਡਮਿਟ ਹੋ ਗਈ ਕਿ ਰਾਹੁਲ ਗਾਂਧੀ ਦੇ ਦਰਬਾਰ 'ਚ ਪੇਸ਼ ਕੀਤਾ, ਇਹਦਾ ਮਤਲਬ ਮਸਲਾ ਇੰਨਾ ਛੋਟਾ ਨਹੀਂ ਹੈ। ਪਰ ਕਿਉਂਕਿ ਅੱਜ ਹਰ ਤਰ੍ਹਾਂ ਬਹੁਤ ਸਾਰੀਆਂ ਐਲੀਗੇਸ਼ਨਸ ਅਸੀਂ ਫਸੇ ਹੋਏ ਆ ਤੇ ਇੱਕ ਨਵੀਂ ਜਿਹੜਾ ਹੈ ਉਹਨੂੰ ਕਿਵੇਂ ਮਿਨੀਮਾਈਜ਼ ਕਰ ਸਕਦੇ ਉਹਦੀ ਕੋਸ਼ਿਸ਼ ਚੱਲ ਰਹੀ ਹੈ। ਔਰ ਮੈਂ ਬਿਲਕੁਲ ਇਹ ਕਹੂੰਗੀ, ਇਕਾਲ ਤੇ ਅਸੀਂ ਆਪਣੀ ਉਹ ਆਵਾਜ਼ ਜਿਹੜੀ ਆਵਾਜ਼ ਔਰਤ ਦੀ ਦਬਾਈ ਜਾਂਦੀ ਹਰ ਲੈਵਲ ਤੇ, ਅੱਜ ਬਦਕਿਸਮਤੀ ਹੈ ਕਿ ਉਹ ਔਰਤ ਆਈਐਸ ਆਫੀਸਰ ਹੈ ਤੇ ਉਹ ਉਸੇ ਸਰਕਾਰ ਦੇ ਅਧੀਨ ਕੰਮ ਕਰਦੀ ਹੈ। 200% ਕਾਰਨ ਹੈਗੇ ਨੇ ਕਿ ਉਸਨੂੰ ਇਹ ਪ੍ਰੈਸ਼ਰਾਈਜ਼ ਕੀਤਾ ਗਿਆ ਹੋਵੇ ਕਿ ਤੂੰ ਬਾਹਰ ਗੱਲ ਨਾ ਕਰੀ, ਅਸੀਂ ਤੈਨੂੰ ਜਸਟਿਸ ਦਿੰਦੇ ਹਾਂ, ਸਿੰਪਲ ਜੀ ਗੱਲ ਹੈ ਇਹ। ਸਿੰਪਲ ਅੱਜ ਦਾ ਅੱਜ ਜਿਹੜੀ ਪ੍ਰੈਸ ਸਟੇਟਮੈਂਟ ਹੈ, ਕਾਨੂੰਨ ਤਾਂ ਇਹ ਵੀ ਕਹਿੰਦਾ ਕਿ ਕਮਿਸ਼ਨ ਜਿਹੜਾ ਵਿਮਨ ਕਮਿਸ਼ਨ ਹੈ ਸੂ ਮੋਟੋ ਲੈ ਸਕਦਾ, ਪਰ ਕੌਣ ਲਏਗਾ? ਹੁਣ ਅਨਫੋਰਚੂਨੇਟ ਹੈ ਇੰਡੀਅਨ ਡੈਮੋਕ੍ਰੇਸੀ ਦੇ ਵਿੱਚ ਕਿ ਉਹਨਾਂ ਕਮਿਸ਼ਨ ਦੇ ਚੇਅਰਪਰਸਨ ਵੀ ਜਿਹੜੇ ਹੁੰਦੇ ਨੇ ਉਹ ਪੋਲੀਟੀਕਲੀ ਅਪੁਆਇੰਟਡ ਹੁੰਦੇ ਨੇ। ਹੁਣ ਇਹਨਾਂ ਮੁੱਦਿਆਂ ਤੇ ਕਮ ਸੇ ਕਮ ਆਪਣੀ ਜਮਾਤ ਲਈ ਆਵਾਜ਼ ਉਠਾਉਣਾ ਮੇਰਾ ਹੱਕ ਹੈ ਔਰ ਮੇਰੀ ਡਿਊਟੀ ਵੀ ਹੈ। ਮੈਂ ਕਹੂੰਗੀ ਰਾਜਨੀਤੀ ਤੋਂ ਪਹਿਲਾਂ ਮੇਰੀ ਇਹ ਡਿਊਟੀ ਬਣ ਜਾਂਦੀ ਹੈ, ਇਹ ਬਿਲਕੁਲ ਇੱਕ ਮਹਿਲਾ ਪਹਿਲਾਂ ਬੋਲ ਰਹੀ ਹੈ, ਸਿਆਸਤਦਾਨ ਵੀ ਬੋਲ ਰਹੀ ਹੈ ਪਰ ਮਹਿਲਾ ਪਹਿਲਾਂ ਬੋਲ ਰਹੀ ਹੈ ਕਿ ਇਹ ਮਸਲਾ ਤੈਅ ਕਰੇਗਾ ਕਿ ਕਾਂਗਰਸ ਸਰਕਾਰ ਦੇ ਰਾਜ ਦੇ ਵਿੱਚ ਔਰਤ ਦੀ ਸੇਫਟੀ ਤੇ ਸਿਕਿਉਰਿਟੀ ਕਿੱਥੇ ਖੜੀ ਹੈ। ਜੇ ਇੱਕ ਆਈਐਸ ਆਫੀਸਰ ਦੀ ਆਵਾਜ਼ ਦਬਾਈ ਜਾਂਦੀ ਹੈ ਤੇ ਆਮ ਔਰਤ ਦਾ ਹਸ਼ਰ ਕੀ ਹੋਏਗਾ? ਇਹ ਟ੍ਰੈਂਡ ਸੈਟਿੰਗ ਹੋਏਗਾ ਔਰ ਇਹਦੇ ਤੇ ਮੁੱਖ ਮੰਤਰੀ ਨੂੰ ਆਪਣਾ ਜਵਾਬ ਦੇਣਾ ਪਏਗਾ। ਜਗਤਾਰ ਸਿੰਘੜਾ, ਜੋ ਸ਼੍ਰੋਮਣੀ ਅਕਾਲੀ ਦਲ ਗੱਲ ਕਹਿ ਰਿਹਾ ਜਗਤਾਰ ਸਿੰਘੜਾ, ਆਮ ਆਦਮੀ ਪਾਰਟੀ ਉਸ ਤੋਂ ਵੱਖ ਤੁਰ ਰਿਹਾ? ਨਹੀਂ, ਸਾਡੀ ਆਪਣੀ ਸੋਚ ਹੈ, ਬਟ ਇਸ ਮਾਮਲੇ 'ਚ ਮੈਂ ਬੀਬੀ ਹਰਜਿੰਦਰ ਕੌਰ ਹੁਣਾਂ ਦੇ ਨਾਲ ਹਾਂ। ਬਿਲਕੁਲ ਇਹਨਾਂ ਨੇ ਸਹੀ ਗੱਲਾਂ ਕਹੀਆਂ। ਰਾਦਰ ਆਈ ਵੁੱਡ ਐਡ, ਜੋ ਵਰਿੰਦਰ ਢਿੱਲੋਂ ਜੀ ਅਤੇ ਰਾਜੂ ਵਿਲੀਅਮ ਜੀ ਨੇ ਜਿਹੜੀਆਂ ਗੱਲਾਂ ਕਹੀਆਂ ਵੀ ਮੁੱਦਾ ਨਹੀਂ ਹੈ ਜਾਂ ਮਤਲਬ ਅਜੇ ਮੁੱਦਾ ਹੈ ਨਹੀਂ, ਮੁੱਦਾ ਤਾਂ ਹੈਗਾ ਆ, ਮੁੱਦਾ ਤਾਂ ਸਾਹਮਣੇ ਆ, ਮੁੱਦੇ ਨੂੰ ਡਿਸਕਸ ਕਰਿਆ ਆਪਾਂ। ਇਹ ਤਾਂ ਗੰਭੀਰ ਹੈ, ਮੈਂ ਕਿਹਾ ਸੀਰੀਅਸ ਮੁੱਦਾ, ਹਾਂ ਸੀਰੀਅਸ ਮੁੱਦਾ। ਪਰ ਜਿਹੜਾ ਇਹਨਾਂ ਨੇ ਨਾਲ ਉਹ ਪਰਮੂਟੇਸ਼ਨ ਕੰਬੀਨੇਸ਼ਨ ਲਾ ਕੇ ਕੈਪਟਨ ਸਾਹਿਬ ਤੇ ਸਵਾਲ ਉਠਾ ਤੇ ਵੀ ਜਾਣ ਕੇ ਉਹਨਾਂ ਨੇ ਇੱਦਾਂ ਕੀਤਾ, ਦੇਖੋ ਅਸੀਂ ਕੱਟੜ ਸਿਆਸੀ ਵਿਰੋਧੀ ਹਾਂ ਕਾਂਗਰਸ ਪਾਰਟੀ ਦੇ, ਬਹੁਤ ਮੁੱਦਿਆਂ ਤੇ ਇਹਨਾਂ ਨੇ ਬਹੁਤ ਨੁਕਸਾਨ ਕੀਤਾ, ਬਟ ਐਜ਼ ਫਾਰ ਐਜ਼ ਕੈਪਟਨ ਅਮਰਿੰਦਰ ਸਿੰਘ ਇਜ਼ ਕੰਸਰਨਡ ਐਜ਼ ਏ ਐਡਮਿਨਿਸਟ੍ਰੇਟਰ, ਉਹ ਇਹੋ ਜਿਹੀਆਂ ਛੋਟੀਆਂ ਗੱਲਾਂ 'ਚ ਪੈਣ ਵਾਲੇ ਮੁੱਖ ਮੰਤਰੀ ਨਹੀਂ ਹੈਗੇ। ਜੋ ਉਹਨਾਂ ਨੇ ਕਿਹਾ, ਜੋ ਸੱਚਾਈ ਸੀ ਉਹਨਾਂ ਨੇ ਕਹਿਤੀ, ਇਸ ਮਾਮਲੇ 'ਚ ਹੀ ਜੇ ਦਲੇਰ ਐਡਮਿਨਿਸਟ੍ਰੇਟਰ, ਉਹਨਾਂ ਨੇ ਉਹਨਾਂ ਦੀ ਡਿਊਟੀ ਵੀ ਬਣਦੀ ਸੀਗੀ, ਜੇ ਕੋਈ ਮੀਡੀਆ 'ਚ ਚੀਜ਼ ਆਈ ਹੈ ਤਾਂ ਮਤਲਬ ਇਹ ਨਹੀਂ ਵੀ ਉਹ ਚੁੱਪ ਰਹਿ ਸਕਦੇ ਸੀ, ਦਲੇਰੀ ਹੈ ਸੰਗਠਨ, ਉਹਨਾਂ ਦੀ ਦਲੇਰੀ ਹੈ ਕਿ ਮੀਡੀਆ 'ਚ ਉਹਨਾਂ ਨੇ ਆਪ ਹੀ ਉਹਨਾਂ ਨੂੰ ਕਹਿ, ਹਾਂ ਦਲੇਰੀ ਵੀ ਆ, ਐਜ਼ ਏ ਐਡਮਿਨਿਸਟ੍ਰੇਟਰ ਉਹਨਾਂ ਦੀ ਡਿਊਟੀ ਵੀ ਬਣਦੀ ਸੀਗੀ, ਡਿਊਟੀ ਵੀ ਆ, ਮੁੱਦਾ ਹੈਗਾ ਆ। ਔਰ ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ, ਵਿਮਨ ਰਾਈਟਸ ਜਿਹੜੇ ਆ ਨਾ, ਹਾਂਜੀ ਸੰਗਠਨ ਸਾਹਿਬ, ਤੁਹਾਨੂੰ ਕੌਣ ਮੰਤਰੀ ਲੱਗਦੇ? ਨਹੀਂ ਤੁਸੀਂ ਇੰਨੀ ਵਾਰੀ ਨਾਂ ਲੈ ਚੁੱਕੇ, ਮੈਂ ਕਿਉਂ ਨਾਂ ਲਵਾਂ? ਮਤਲਬ ਵਰਿੰਦਰ ਢਿੱਲੋਂ ਜੀ ਨਾਲ ਮੈਂ ਸਹਿਮਤ ਹਾਂ ਵੀ ਇਹਨੂੰ ਆਪਾਂ ਕਿਸੇ ਤੇ ਉਦਾਂ ਹੀ ਨਾ ਜਾਣ ਲੱਗ ਜਾਈਏ। ਤੁਸੀਂ ਵੀ ਕਹਿ ਰਹੇ ਹੋ ਚੰਨੀ ਸੀ ਚੰਨੀ ਦੇ ਦੋਸ਼ ਹੈ, ਮੈਂ ਨਹੀਂ ਕਹਿ ਰਿਹਾ, ਮੈਂ ਤਾਂ ਜੋ ਰਿਪੋਰਟ ਆਈ ਆ ਉਹ ਕਹਿ ਰਿਹਾ। ਦੇਖੋ ਮੈਂ ਇਸ ਗੱਲ ਨਾਲ ਸਹਿਮਤ ਹਾਂ, ਇਟ ਇਜ਼ ਅ ਵੈਰੀ ਸੈਂਸਿਟਿਵ ਇਸ਼ੂ, ਨਾ ਹੀ ਤਾਂ ਕਿਸੇ ਵੀ ਜਿਹੜਾ ਬੰਦੇ ਦਾ ਦੋਸ਼ ਨਹੀਂ ਉਹ ਤੇ ਦੋਸ਼ ਲੱਗਣਾ ਚਾਹੀਦਾ, ਨਾ ਹੀ ਕਿਸੇ ਕੰਪਲੇਨੈਂਟ ਵਜੋਂ ਵੀ ਕਿਸੇ ਹੋਰ ਦਾ ਨਾਂ ਫਲੋਟ ਹੋ ਜਾਣਾ ਚਾਹੀਦਾ, ਕਿਉਂਕਿ ਇਟ ਇਜ਼ ਅ ਵੈਰੀ ਸੈਂਸਿਟਿਵ ਇਸ਼ੂ। ਪਰ ਮੈਂ ਇੱਕ ਗੱਲ ਨਾਲ ਸਹਿਮਤ ਹਾਂ, ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਵਿਮਨ ਨੂੰ, ਔਰਤ ਨੂੰ ਸਦੀਆਂ ਤੋਂ ਦਬਾ ਕੇ ਰੱਖਿਆ, ਅੱਜ ਦੇ ਦਿਨ ਵਿੱਚ ਵੀ
ਭਰਾ ਤੋਂ ਲੈ ਕੇ ਜਿੱਥੇ ਕਿਤੇ ਬਾਪ ਆਪਣੀ ਕੁੜੀ ਨੂੰ ਜ਼ਮੀਨ ਦੇ ਜਾਵੇ ਨਾ, ਜਦੋਂ ਭਰਾ ਬਾਪ ਮਰ ਜਾਂਦਾ ਨਾ, ਭਰਾ ਗਰਦਨ ਮਰੋੜਨ ਦੀ ਕੋਸ਼ਿਸ਼ ਕਰਦਾ ਭੈਣ ਦੀ, ਨੋਟ ਆਲ ਨੋਟ ਆਲ ਆਈ ਵੁੱਡ ਸੇ, ਉਹ ਨਹੀਂ ਤਾਂ ਭੈਣ ਦੀ ਗਰਦਨ ਮਰੋੜਨ ਦੀ ਕੋਸ਼ਿਸ਼ ਕਰਦੇ, ਇਹੋ ਜਿਹਾ ਭਰਾ ਹੈਗਾ ਤੇ ਜ਼ਮੀਨ ਮੈਨੂੰ ਦੇ ਦੇ ਨਹੀਂ ਤਾਂ ਮੈਂ ਤੈਨੂੰ ਖਤਮ ਕਰ ਦੂੰਗਾ। ਆਈ ਹੈਵ ਸੀਨ ਦੀਸ ਥਿੰਗਸ ਵਿਦ ਮਾਈ ਓਨ ਆਈਜ਼। ਸੋ ਔਰਤ ਇੱਕ ਅਫਸਰ ਬਣ ਗਈ, ਔਰਤ ਕਿੱਥੋਂ ਦੇਖੋ ਕਿੱਥੋਂ ਉੱਠ ਕੇ ਕਿੱਥੇ ਚਲੇ ਗਈ ਹੈ। ਤੁਸੀਂ ਉਹਦੇ ਨਾਲ ਵੀ ਧੱਕਾ, ਔਰ ਧੱਕਾ ਕੌਣ ਕਰ ਰਿਹਾ, ਉਹਦੇ ਤੋਂ ਵੀ ਜ਼ੋਰਾਵਰ ਮੰਤਰੀ। ਦੇਖੋ ਜੋ ਇਹਦੇ 'ਚ ਚਾਹੇ ਕੋਈ ਕੰਪਲੇਂਟ ਹੈਗਾ ਚਾਹੇ ਨਹੀਂ ਹੈਗਾ, ਉਹ ਜਿਹੜਾ ਵੀ ਹੈ ਮੰਤਰੀ ਉਹ ਮੰਤਰੀ ਨਹੀਂ ਰਹਿਣਾ ਚਾਹੀਦਾ, MLA ਬਿਸ਼ਕ ਰਹਿ ਜਾਵੇ। ਮੇਰਾ ਤਾਂ ਇਹ ਵਿਚਾਰ ਹੈ। ਬਰਿੰਦਰ ਢਿੱਲੋਂ, ਅਕਾਲੀ ਦਲ ਦੀ ਵੀ ਟਿੱਪਣੀ ਤੁਸੀਂ ਸੁਣ ਲਈ, ਆਮ ਆਦਮੀ ਪਾਰਟੀ ਦੀ ਵੀ ਸੁਣ ਲਈ, ਤੁਸੀਂ ਜੇ ਇਹ ਨਾਮ ਲੈ ਰਹੇ ਆ ਮੰਤਰੀ ਦਾ, ਜੇ ਇਹ ਨਾਮ ਲੈ ਰਹੇ ਤੁਸੀਂ ਉਸ ਇਲਾਕੇ ਦੇ ਰਹਿਣ ਵਾਲੇ ਹੋ, ਅਤੇ ਉੱਥੇ ਮੰਤਰੀ ਸਾਹਿਬ ਦਾ ਕੀ ਪ੍ਰਭਾਵ ਹੈ? ਦੇਖੋ ਮੈਂ ਤੁਹਾਨੂੰ ਫਿਰ ਕਹਿ ਰਿਹਾ, ਤੁਸੀਂ ਇੱਕ ਤਾਂ ਹੁੰਦੀ ਆ ਵੀ ਆ ਪੋਇੰਟ ਬੋਲਰ ਅੱਜ ਕੱਲ੍ਹ ਨਿਊਜ਼ ਐਂਟਰਟੇਨਮੈਂਟ ਜ਼ਿਆਦਾ ਬਣ ਗਈ, ਮੈਨੂੰ ਇਸ ਗੱਲ ਦੀ ਹੈਰਾਨਗੀ ਹੁੰਦੀ। ਮੈਨੂੰ ਤੁਹਾਡੇ ਤੇ ਹੈਰਾਨੀ ਹੈ ਜੇ ਤੁਸੀਂ ਇਹਨੂੰ ਐਂਟਰਟੇਨਮੈਂਟ ਕਹਿ ਰਹੇ ਹੋ। ਮੈਨੂੰ ਤੁਸੀਂ ਤੁਸੀਂ ਐਂਟਰਟੇਨਮੈਂਟ ਨਹੀਂ ਸੋਚ ਰਹੇ, ਜੇ ਤੁਸੀਂ ਇਹਨੂੰ ਐਂਟਰਟੇਨਮੈਂਟ ਕਹਿ ਰਹੇ ਹੋ, ਤੁਸੀਂ ਕਨਫਰਮ ਕਰਕੇ ਕਹਿੰਦੇ ਹੋ ਚੰਨੀ ਸਾਹਿਬ ਸੀਗੇ। ਹਾਂ, ਤੁਸੀਂ ਕਹਿੰਦੇ ਹੋ ਕਨਫਰਮ ਕਰਦੇ, ਤੁਹਾਡਾ ਨਿਊਜ਼ ਚੈਨਲ ਕਨਫਰਮ ਕਰ ਰਿਹਾ ਚੰਨੀ ਸਾਹਿਬ ਸੀ। ਜਦੋਂ ਸਾਬਕਾ ਮੁੱਖ ਮੰਤਰੀ ਨੇ ਨਾਂ ਲੈਤਾ ਤਾਂ ਹੋਰ ਕਿਸੇ ਦੇ ਲੈਣ ਦੋ, ਫਿਰ ਉਹੀ ਗੱਲ ਆ, ਨਾਮ ਡਿਨਾਈ ਕਰ ਦਿਓ। ਆਪਾਂ ਸੈਕਸ਼ੁਅਲ ਹਰਾਸਮੈਂਟ ਨਹੀਂ ਕੀਤੀ ਚਰਨਜੀਤ ਚੰਨੀ ਨੇ, ਮੈਂ ਇਸ ਗੱਲ ਨੂੰ ਕਹਿ ਰਿਹਾ, ਮੈਂ ਇਸ ਗੱਲ ਤੋਂ ਡਿਨਾਈ ਕਰ ਰਿਹਾ ਬਿਲਕੁਲ, ਠੀਕ ਹੈ। ਮੈਂ ਤੁਹਾਨੂੰ ਕਦੋਂ ਕਰ ਰਿਹਾ, ਲੇਕਿਨ ਫਿਰ ਲੇਕਿਨ ਤੁਸੀਂ ਜਿਸ ਚੀਜ਼ ਨੂੰ ਜੋ ਇੱਕ ਆਪਣਾ ਕੀ ਕਹਿੰਦੇ ਜਿਹੜਾ ਫੈਕਟ ਨਹੀਂ ਹੈਗੇ, ਜਾਣ ਬੁੱਝ ਕੇ ਫਸਾਇਆ ਜਾ ਰਿਹਾ ਚੰਨੀ ਚੰਨੀ ਨੂੰ, ਮੈਂ ਸਵਾਲ ਕੱਢ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਜਾਣ ਬੁੱਝ ਕੇ ਫਸਾਇਆ ਜਾ ਰਿਹਾ, ਮੈਂ ਤੁਹਾਨੂੰ ਕਹਿ ਰਿਹਾ ਫਸਾਇਆ, ਮੈਂ ਤਾਂ ਕਹਿ ਰਿਹਾ ਮੁੱਦਾ ਅਗਰ ਤਾਂ ਵਾ ਅਗਰ ਕੰਪਲੇਨਟ ਕੌਣ ਆ, ਮੈਂ ਕਹਿੰਦਾ ਲੇਡੀ ਦਾ ਨਾਮ ਬਿਲਕੁਲ ਨਹੀਂ ਹੋਣਾ ਚਾਹੀਦਾ, ਤੁਹਾਡੇ ਕੋਲ ਰਿਟਨ ਕੰਪਲੇਂਟ ਹੈਗੀ, ਤੁਹਾਡੇ ਕੋਲ ਕੋਈ ਇਹ ਗੱਲ ਹੋਈ, ਮਿਸ ਅੰਡਰਸਟੈਂਡਿੰਗ ਹੋਈ ਹੈ ਇੱਕ ਗੱਲ ਦੇ ਵਿੱਚ, ਦੇਖੋ ਹਰਾਸਮੈਂਟ ਤਾਂ ਹੋਈ ਹੈ, ਹਰਾਸਮੈਂਟ ਮੁੱਖ ਮੰਤਰੀ ਸਾਹਿਬ ਨੇ ਕਿਹਾ, ਤੁਸੀਂ ਕਿਉਂ ਲਿਖਿਆ, ਤੁਸੀਂ ਅਗਰ ਤੁਸੀਂ ਇੰਨਾ ਕਨਫਰਮ, ਤੁਸੀਂ ਕਿਉਂ ਲਿਖਿਆ ਵੀ ਚੰਨ ਕਿਹੜੇ ਚੰਨ ਚ ਦਾਗ, ਤੁਸੀਂ ਲਿਖ ਦਿੰਦੇ ਨਾਮ, ਕਾਂਗਰਸ ਦਾ ਬੁਲਾਰਾ ਇੱਥੇ ਹੈ ਕਿ ਸਾਨੂੰ ਪੁੱਛੇ ਵੀ ਤੁਹਾਡੇ ਕੋਲ ਕੀ ਸਬੂਤ ਹੈਗੀ ਆ, ਸਰਕਾਰ ਸਬੂਤ ਨਹੀਂ ਕਿਉਂ ਜਰੀ? ਦੇਖੋ ਏਦੋਂ ਵੱਡਾ ਸਬੂਤ ਕੀ ਹੋਊਗਾ ਕਿ ਮੁੱਖ ਮੰਤਰੀ ਹੈ, ਉਹਨਾਂ ਨੇ ਇਸ ਮਾਮਲੇ ਤੇ ਟਿੱਪਣੀ ਕੀਤੀ ਹੈ ਔਰ ਸਫਾਈ ਦਿੱਤੀ ਹੈਗੀ, ਇਹ ਸਭ ਤੋਂ ਵੱਡਾ ਸਬੂਤ ਹੈ। ਬਾਕੀ ਮੈਂ ਤਾਂ ਡਿਨਾਈ ਨਹੀਂ ਕਰ ਰਿਹਾ, ਲੇਕਿਨ ਤੁਸੀਂ ਉਹਨੂੰ ਸੈਕਸ਼ੁਅਲ ਹਰਾਸਮੈਂਟ ਕਹਿ ਰਹੇ ਹੋ, ਮੈਂ ਇੱਕ ਮਿੰਟ ਅੱਜ ਮੀ ਟੂ ਕੈਂਪੇਨ ਚੱਲ ਰਿਹਾ, ਮੈਂ ਜੋ ਗੱਲ ਕਰ ਰਿਹਾ ਮੈਂ ਕੇਪੀਜੀ ਦੀ ਗੱਲ ਦਾ ਜਵਾਬ ਮੈਂ ਤੁਹਾਡੇ ਨਾਲ ਨਹੀਂ, ਮੈਂ ਇਹਨੂੰ ਇਹਦੀ ਪੋਲਿਟਿਕਸ ਨਹੀਂ ਪੈ ਰਿਹਾ ਹੈਗਾ, ਮੈਂ ਤਾਂ ਜਿਹੜੇ ਫੈਕਟ ਹੈਗੇ ਆ ਜਿਹੜੀ ਮੇਰੀ ਨੌਲੇਜ ਹੈ ਐਜ਼ ਅ ਜਰਨਲਿਸਟ, ਮੈਂ ਤਾਂ ਉਹਨਾਂ 'ਤੇ ਆਧਾਰਿਤ ਜਿਹੜਾ ਮੇਰੀ ਟਿੱਪਣੀ ਹੈਗੀ ਹੈ ਉਹ ਇਹ ਹੈਗੀ ਹੈ ਵੀ ਇੱਕ ਤਾਂ ਤੁਸੀਂ ਕਹਿੰਦੇ ਕਿ ਵੀ ਨਾਂ ਦੀ ਆਪਾਂ ਗੱਲ ਕਰਦੇ ਹਾਂ, ਨਾ ਤੁਸੀਂ ਨਹੀਂ ਵੀ ਕਿਹਾ ਤਾਂ ਵੀ ਸਭ ਨੂੰ ਪਤਾ ਹੈ, ਮੈਂ ਠੀਕ ਹੈ ਮੈਂ ਸਹਿਮਤ, ਠੀਕ ਹੈ ਜੀ, ਸਭ ਨੂੰ ਪਤਾ ਹੈ, ਅਖਬਾਰ ਨੇ ਵੀ ਮੀਡੀਆ ਨੇ ਵੀ ਨਾਂ ਲੈ ਦਿੱਤਾ ਹੈਗਾ, ਇਹ ਇੱਕ ਟੈਕਨੀਕੈਲਿਟੀ ਹੈਗੀ ਹੈ ਵੀ ਇਹੋ ਜਿਹੇ ਮਾਮਲਿਆਂ ਦੇ ਵਿੱਚ ਅਸੀਂ ਵੀ ਲੀਗਲੀ ਅਸੀਂ ਆਪਣੇ ਆਪ ਨੂੰ ਐਕਸਪੋਜ਼ ਨਾ ਕਰੀਏ ਕਿਸੇ ਉਹਦੇ 'ਤੇ ਚਾਰਜ ਤੋਂ ਵੀ ਸਾਡੇ 'ਤੇ ਨਾ ਡੈਫੇਮੈਂਟ ਵੀ ਅਸੀਂ ਬਿਨਾਂ ਉਸ ਤੋਂ ਪਰੂਫ ਤੋਂ ਅਸੀਂ ਕਰ ਦਿੱਤਾ, ਇਹ ਟੈਕਨੀਕਲ ਪੁਆਇੰਟ ਆ, ਇਹ ਸਾਰੇ ਅਸੀਂ ਵੀ ਅਖਬਾਰ ਦੇ ਵਿੱਚ ਜਦੋਂ ਲਿਖਦੇ ਹਾਂ ਅਵੋਇਡ ਕਰਦੇ ਹਾਂ, ਠੀਕ ਹੈ, ਲੇਕਿਨ ਲੇਕਿਨ ਮੈਂ ਇਹ ਕਹਿ ਰਿਹਾ ਕਿ ਦੇਖੋ ਮੈਂ ਇੱਕ ਤਾਂ ਮੁੱਖ ਮੰਤਰੀ ਉਹਨਾਂ ਦੀ ਜਿਹੜੀ ਹੈ ਬਿਆਨ ਹੈਗਾ, ਦੂਜਾ ਮੈਂ ਤੁਹਾਨੂੰ ਇੱਕ ਪੰਜਾਬ ਦੇ ਸੀਨੀਅਰ ਮੰਤਰੀ ਦੇ ਹਵਾਲੇ ਦੇ ਨਾਲ ਗੱਲ ਕਰ ਰਿਹਾ ਹੈਗਾ, ਠੀਕ ਹੈ ਜੀ, ਉਹਨਾਂ ਦਾ ਕਹਿਣਾ ਹੈ ਕਿ ਬਈ ਉਹਨਾਂ ਨੇ ਕੁਛ ਮੈਸੇਜ ਟੈਕਸਟ ਕੀਤੇ, ਠੀਕ ਹੈ ਜੀ, ਔਰ ਉਹ ਮਾਮਲਾ ਜਿਹੜਾ ਹੈਗਾ ਉਸ ਮਹਿਲਾ ਅਧਿਕਾਰੀ ਜਿਹੜੀ ਹੈਗੀ ਹੈ ਉਹਨਾਂ ਨੇ ਮਤਲਬ ਵੀ ਇਹ ਚੀਫ ਮਿਨਿਸਟਰ ਦੇ ਧਿਆਨ 'ਚ ਲਿਆਂਦੀ, ਇਹ ਗੱਲ ਨੂੰ ਚੀਫ ਮਿਨਿਸਟਰ ਵੀ ਇਸ ਗੱਲ ਨੂੰ ਕਰ ਰਹੇ, ਡਿਨਾਇਬਿਲਟੀ ਹੈ, ਠੀਕ ਹੈ, ਔਰ ਉਸ ਤੋਂ ਬਾਅਦ ਉਹ ਕਹਿੰਦੇ ਕਿ ਉਹਨਾਂ ਨੇ ਕਿਹਾ ਕਿ ਬਈ ਤੁਸੀਂ ਅਪੋਲੋਜਾਈਜ਼ ਕਰੋ, ਔਰ ਉਹਨਾਂ ਨੇ ਅਪੋਲੋਜਾਈਜ਼ ਕੀਤਾ, ਇਹ ਗੱਲ ਪਬਲਿਕ ਡੋਮੇਨ ਦੇ ਵਿੱਚ ਹੈਗੀ ਹੈ, ਠੀਕ ਹੈ ਜੀ, ਇਹ ਗੱਲ ਸਿੱਧ ਕਰਦੀ ਹੈਗੀ ਹੈ ਕਿ ਬਈ ਮਾਮਲਾ ਤਾਂ ਹੋਇਆ, ਹੁਣ ਸਵਾਲ ਆ ਅਗਲਾ, ਹੁਣ ਅੱਗੇ ਆ ਗਈ ਹੈ ਤੁਹਾਡੀ ਪੋਲਿਟਿਕਸ, ਰਾਜਨੀਤੀ ਨੈਚੁਰਲੀ ਕੁਦਰਤੀ ਹੋਇਆ ਸੀ ਗੁਰਦਾਸਪੁਰ ਦਾ, ਉਦੋਂ ਪਹਿਲਾਂ ਵੀ ਇੱਕ ਇਹੋ ਜਿਹਾ ਕੇਸ ਆਇਆ ਸੀ ਅਕਾਲੀ ਲੀਡਰ ਦਾ, ਉਦੋਂ ਕਾਂਗਰਸੀਆਂ ਨੇ ਵੀ ਕੀਤਾ, ਸਭ ਸਾਰੇ ਕਰਦੇ ਹੈਗੇ ਨੇ, ਠੀਕ ਹੈ ਜੀ, ਬਟ ਕੁਐਸਚਨ ਇਜ਼, ਸਵਾਲ ਇਹ ਹੈ ਕਿ ਵੀ ਉਹ ਮੁੱਦੇ ਦੀ ਜਿਹੜੀ ਮੈਰਿਟ ਹੈਗੀ ਹੈ ਹੁਣ ਇਹਨੂੰ ਅਗਾਂਹ ਪਰਸਿਊ ਕਰਨਾ, ਉਹ ਤਾਂ ਕੰਪਲੇਨੈਂਟ ਨੇ ਕਰਨਾ, ਸੂਮੋਟੋ ਵੀ ਲਿਆ ਜਾ ਸਕਦਾ ਹੈਗਾ, ਲੇਕਿਨ ਹਾਲੇ ਤੀਕਰ ਮੈਨੂੰ ਨਹੀਂ ਪਤਾ ਹੈਗਾ ਕਿ ਜਿਹੜਾ ਕੋਰਟ ਹੈ ਉਹ ਸੂਮੋਟੋ ਕਿਉਂ ਨਹੀਂ ਲੈ ਰਹੀ, ਜਾਂ ਮਾਮਲਾ ਉਹ ਉਸ ਨੂੰ ਮੈਰਿਟ ਕਰਦਾ ਕਿ ਨਹੀਂ ਕਰਦਾ ਹਜੇ ਤੀਕਰ,
कि सूमोटो लिया जाए लेकिन यह है कि इतने जी महिला देखो एक गल है मैं एक होर इन्हों की गल इन्होंने कहा अपने भैन जी बैठे ने कि बई ये महिला होने के नाते मैं एक गल कर दी मैनू दर्द हो रहा है वो सानू भी इस करके दर्द हो रहा है असी चाहे मर्द हैं लेकिन महिला की इज्जत ठीक है जी और एक होर मजे की गल दसदा कि जिहड़ा एम जी अकबर के खिलाफ केस होया उहदे विच तुसीं हैरानी देखो भी बहुत सारे मेल जर्नलिस्ट जिहड़े हैगे उन्होंने आके ओपनली सपोर्ट किया उस केंद्र तो पंजाब तक मीटू ने सियासत का किहड़ा चेहरा बेनकाब किया हरजिंदर कौर जी इस मामले की संजीदगी ते सवाल है जिहड़े पुछे जा रहे हैं कल्ली सियासत नहीं होनी चाहिए कई बार योजा मौका ताड़ के सहारा या हथियार दो चीज़ा कही जाएँ कोई इन सहारा बना लगा कोई हथियार बना लगा सियासत लिए हथियार होगा पर असल में जे ये मुद्दा है तो संजीदगी इसमें सियासत को निजिठना चाहिए के पी जी पहला तो मैं माफ़ी मंगूंगी इस गल की भी इस फोरम से बैठे भी जो सू ए मुद्दे सामने आते डिस्कस करने पैदा सू पहला दुख महसूस करना चाहिए इस गल का अफसोस जताना चाहिए भी साढ़े समाज की गिरावट कितने तक आ चुकी है बिल्कुल इस मुद्दे की संजीदगी स्पष्ट है किसी वाल भैड़ी नजर वेखना भी गुनाह है ना किसी नूं रिमार्क्स पास करना भी सैक्सुअल ऑफेंस होंदा है पर यह तो टेक्स्ट मैसेज है तुसी मेंटल स्टेट समझ सकते हो कित्थे दी है ये थर्ड लैवल ऑफ द सीरियसनैस हैगी अपने आप च और जे उस टेक्स्ट मैसेज दे विच ऑब्जेक्शनेबल है तां ही मुख्यमंत्री साहब ने भी तो कोई एफर्ट किया ना हुण इन्हां गल्लां नूं असीं इन्हां नूं भांबड़ किदां बणाईए मैनूं तां लगदा है कि असीं उस धरती ते आ देख पराईआं चंगीआं मावां भैणां तीआं जाणा सानूं तां यह भी नहीं इजाजत कि असीं दूसरी औरत वल माड़ी जी मैली नजर नाल भी वेखीए इह तां बहुत वड्डी गल हो चुकी है और दूजी गल मैं फिर बार बार कहूंगी संजीदा मसला है और जदों तुसीं किसे सरकार दे अंडर काम कर रहे हो तुहाडे उत्ते प्रैशर बेअंत हुंदा है मतलब मैं तां अज कहूंगी कि उस ऑफिसर नूं भी रूपन देओल दी एग्जाम्पल बनना चाहिए उन्होंने एक ट्रेंड सैट करना चाहिए मैं बिल्कुल कहूंगी कि उन्होंने अगे आ जाना चाहिए पर जदों मुख्यमंत्री दे नॉलेज विच है यह भी तो चाहिए कि स्टेट भी अपनी एग्जाम्पल सैट करे कोई गल नहीं कुर्बानी देनी पैगी तो दवे क्योंकि तुहाडी स्टेट की अजमत का मसला है थोड़ा एक इतिहास है इस मसले से तो जो गल मुख्यमंत्री के सामने आई है उन्होंने कानून की हद में रह के ही सारे फैसले करने चाहिए उन्होंने किसी तरह मैं बिल्कुल इस गलू एप्रीशिएट करांगी कि उन्होंने एडमिट किया उन्होंने डिनाई नहीं किया इस गलू एप्रीशिएट करना चाहिए बिल्कुल करना चाहिए पर बनती कार्रवाई भी इमीजिएटली होनी चाहिए ता जो सारे पंजाब दियां धियां भैणां नूं यह लग जाए कि हाँ सरकार दे विच कोई कानून हैगा बरिंदर ढिल्लो जी की इंतजार किया जा रहा मुख्यमंत्री साहब वापस होणगे उस दा इंतजार किया जा रहा जां अंदर खाते कोई कार्रवाई की जा रही है जां हाईकमान दे कोले पेशी भुगती जा रही है पहली गल इस पब्लिक प्लेटफॉर्म के उत्ते मैं तुहानू ये कहना जीरो टॉलरेंस टवर्ड सैक्शुअल हरासमेंट आ कैप्टन अमरिंदर सिंह दी अगर उन्होंने स्टेटमेंट दी सारे इस चीज़ को मान रहे एबल एडमिनिस्ट्रेटर आ सारा कुछ आ स्टेटमेंट देने की लोड़ नहीं सी अगर उन्होंने अगर सरकार की कोई मंशा होंगी सरकार की कोई डिनाइबिलिटी होंगी सरकार बिल्कुल साफ स्पष्ट आ मैं सिर्फ इस गल की कर रहा सैक्शुअल हरासमेंट किसी मंत्रियों को ला के या नहीं होंगी मेरी सिर्फ अकाली दल और आम आदमी ने आम आदमी भी इतने बैठे अकाली दल जिहड़ा डबल स्टैंडर्ड है ना इन्हों का जो तो आवे एम जी अकबर की गल उदों तो किसी वुमेन राइट नहीं याद आता उदो किसी कोई धी मैं कर रहे सपोर्ट नहीं करना भी चाहिए मेरी मेरी उदों तुहानू की अपनी धियां भैणा नहीं सी उदो अपनी धियां भैणा कितने सौंगिया से उदो अपनी गैरत कितने मैं तुहाडी स्टैंड दे उत्ते तुसी अगर तुसी अपनी क्रेडिबिलिटी आप लूज करते हो जो तुसी अज मैं इत्थे कहां मैं तुहानू कह रहा अगर सैक्सुअल हरासमेंट आ मेरी पार्टी भी असी खुद भी असी इस ते अस्तीफा की मंग करांगे लेकिन साढ़े कोल पहलों एक डिनाइबिलिटी अज अज जिहड़े जिहड़ा जिहड़ा कोई इनवॉल्व होगा हिंदुस्तान टाइम्स दे अकॉर्डिंग मंत्री आ मेरे साडी ऑफिशियल पार्टी दे लाइन दे विच जो सानू इह गल आ असीं बिना किसे गल तों असीं एम जी अकबर दे उत्ते राहुल गांधी दी स्टेटमेंट वेखी सी तुसीं मैं अज भी वही सेम स्टेटमेंट उस चीज़ के उत्ते असी इस चीज़ को डिनाई तो करिए अगर असी कही असी एक्शन नहीं लैना सैक्सुअल हरासमेंट असी इस्तीफा नहीं मंगा असी तो गलत
ਸਾਡੇ ਕੋਲ ਇੱਕ ਐਲੀਗੇਸ਼ਨ ਆ, ਉਹ ਐਲੀਗੇਸ਼ਨ ਕਿਸ ਨੇਚਰ ਦੀ ਆ? ਅੱਜ ਸਿਰਫ ਤੁਸੀਂ ਕਹਿ ਚਾਹ ਰਹੇ ਹੋ ਕਿ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ? ਨਹੀਂ, ਸਾਨੂੰ ਇੰਤਜ਼ਾਰ, ਸਾਨੂੰ ਵੁਮਨ ਕੰਪਲੇਨੈਂਟ, ਅਗਰ ਮੇਰੀ ਗੱਲ ਸੁਣੋ, ਮੇਰੀ ਇਹ ਗੱਲ ਸੁਣੋ, ਇੱਕ ਜਿਹੜੀ ਕੰਪਲੇਨੈਂਟ ਆ, ਸਾਨੂੰ ਕੁਛ ਆਵੇ ਤਾਂ ਸਹੀ ਚੀਜ਼, ਜਦ ਤੱਕ ਕੋਈ ਚੀਜ਼ ਹੀ ਨਹੀਂ ਹੈਗੀ, ਇੱਕ ਮੰਨ ਲਓ ਇੱਕ ਮਿਸਅੰਡਰਸਟੈਂਡ, ਕੀ ਪਤਾ ਲੜਾਈ ਝਗੜਾ ਹੋ ਗਿਆ ਹੋਵੇ, ਉਹ ਜਿਨ੍ਹਾਂ ਦਾ ਨਾਮ ਲਿੱਤਾ ਜਾ ਰਿਹਾ, ਕੀ ਉਹਨਾਂ ਦੇ ਨਾਲ ਕੋਈ ਲੜਾਈ ਝਗੜਾ ਹੋਇਆ, ਕਿ ਉਹਨਾਂ ਨਾਲ ਕੋਈ ਗੱਲਬਾਤ ਹੋਈ, ਕਿਸ ਨੇਚਰ ਦਾ ਅਫੈਂਸ ਆ? ਅੱਜ ਅਗਰ ਇੱਕ ਅਗਰ ਮੰਨ ਲਓ ਕੋਈ ਬਹਿਸ ਬਸਈਏ ਵਿੱਚ, ਸੌਰੀ, ਲੜਾਈ ਝਗੜਾ ਹੋ ਜਾਵੇ ਤੇ ਸ਼ਾਇਰੀ ਭੇਜੀ ਜਾਂਦੀ ਹੈ? ਨਹੀਂ, ਫਿਰ ਸ਼ਾਇਰੀ ਤੁਹਾਨੂੰ ਪਤਾ, ਤੁਹਾਨੂੰ ਸ਼ਾਇਰੀ ਹੈ, ਮੈਨੂੰ ਪਤਾ ਸੁਣਾ ਦਿਓ, ਤੁਹਾਡੀ ਤੁਸੀਂ ਕਹਿ ਰਹੇ ਹੋ, ਮੈਂ ਤੁਸੀਂ ਕਹਿ ਰਹੇ ਹੋ, ਤੁਸੀਂ ਮੈਂ ਦੱਸਾਂ, ਹਰ ਉਹੀ ਗੱਲ ਕਰ ਰਿਹਾ ਜਿਹੜੀ ਤੁਸੀਂ ਕਹਿ ਰਹੇ ਹੋ, ਮੈਂ ਹਰ ਉਹ ਗੱਲ ਕਰ ਰਿਹਾ, ਮੈਨੂੰ ਸ਼ਾਇਰੀ ਪੜ੍ਹ ਕੇ ਸੁਣਾ ਦਿਓ, ਅਗਰ ਤਿਆਰ ਹੋ ਗਏ ਤੁਸੀਂ ਪੜ੍ਹ ਕੇ ਸੁਣਾ ਦਿਓ, ਤੁਸੀਂ ਵੀ ਸਿਰਫ ਇੱਕ ਸਪੈਕੂਲੇਸ਼ਨ, ਅਖਬਾਰਾਂ ਦਾ, ਨਿਊਜ਼ਪੇਪਰਸ ਦਾ ਹਮੇਸ਼ਾ ਫੈਕਟਸ ਤੇ ਚੱਲਦੀਆਂ, ਤੁਸੀਂ ਤਾਂ ਪੋਲੀਟੀਕਲ ਪਾਰਟੀ ਨਹੀਂ ਹੋ, ਮੈਨੂੰ ਪੜ੍ਹ ਕੇ ਸੁਣਾ ਦਿਓ, ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ, ਮੈਂ ਸਿਰਫ ਮੁੱਖ ਮੰਤਰੀ ਸਾਹਿਬ, ਮੈਂ ਇਹ ਗੱਲ ਗਾਂ ਗਾਲੀ, ਤੁਸੀਂ ਸ਼ਾਇਰੀ ਦਾ ਨਾਮ ਲਿਤਾ, ਤੁਸੀਂ ਸ਼ਾਇਰੀ ਤਾਂ ਸੁਣਾਓ, ਮੁੱਖ ਮੰਤਰੀ ਸਾਹਿਬ ਦੀ ਗੱਲ, ਤੁਸੀਂ ਸ਼ਾਇਰੀ ਦਾ ਨਾਮ ਲਿਤਾ, ਤੁਸੀਂ ਸ਼ਾਇਰੀ ਸੁਣਾਓ, ਤੁਸੀਂ ਜੇ ਮੇਰਾ ਸਿਰਫ ਦੀ ਰਿਪੋਰਟ ਨੂੰ ਮੰਨਦੇ ਪਿਓ, ਮੈਂ ਨਹੀਂ ਮੰਨ ਰਿਹਾ, ਮੈਂ ਕਹਿ ਰਿਹਾ ਹਿੰਦੁਸਤਾਨ ਟਾਈਮਸ ਦੇ ਅਕੋਰਡਿੰਗ ਉਹ ਮੰਤਰੀ ਫਲਾਨੇ ਆ, ਲੇਕਿਨ ਮੇਰਾ ਸਿਰਫ ਇੱਕ ਸਵਾਲ ਆ, ਦੇਖੋ ਅਗਰ ਆਪਾਂ ਇਸ ਮਸਲੇ, ਅਗਰ ਤੁਸੀਂ ਵੀ ਚਾਹੁੰਦੇ ਹੋ ਜਸਟਿਸ ਹੋਵੇ, ਤੁਸੀਂ ਤੁਹਾਨੂੰ ਇਹ ਚੀਜ਼ ਦੇ ਵਿੱਚ ਸਪੈਕੂਲੇਸ਼ਨ ਨਹੀਂ, ਅਗਰ ਅੱਛਾ ਮੈਨੂੰ ਇੱਕ ਗੱਲ ਦੱਸੋ, ਐਮ ਜੇ ਅਕਬਰ, ਅੱਜ ਅਮਿਤਾਭ ਬੱਚਨ ਦੇ ਉੱਤੇ ਇੱਕ ਲੇਡੀ ਨੇ ਕਿਹਾ ਹੋਇਆ, ਅੱਜ ਅਮਿਤਾਭ ਬੱਚਨ ਦੇ ਉੱਤੇ, ਅੱਜ ਕਈ ਮੰਤਰੀਆਂ ਦੇ ਉੱਤੇ ਐਮ ਜੇ ਅਕਬਰ ਦੇ ਖਿਲਾਫ ਕੰਪਲੇਂਟ ਆਈ, ਉਹਦਾ ਰੈਜ਼ਿਗਨੇਸ਼ਨ ਹੋਇਆ, ਕਿਸੇ ਦੇ ਖਿਲਾਫ ਕੰਪਲੇਂਟ ਆਈ, ਲੇਕਿਨ ਅਸੀਂ ਫੇਕ ਕੇ ਹੋ ਸਕਦਾ, ਮੈਂ ਕਹਿ ਰਿਹਾ ਨਹੀਂ, ਮੈਂ ਬਿਲਕੁਲ ਮੈਂ ਫੇਕ ਕੇ, ਮੈਂ ਡਿਨਾਈ ਕਰਨਾ ਨਾ ਮੈਨੂੰ, ਮੈਂ ਕਹਿ ਰਿਹਾ ਕੰਪਲੇਂਟ ਲਿਆਓ ਤੇ ਐਕਸ਼ਨ ਲਓ, ਰਾਜੂ ਵਿਲੀਅਮ ਜੀ ਇਹ ਵਾਰ ਵਾਰ ਗੱਲ, ਕੰਪਲੇਂਟ ਲੈ ਕੇ ਆਓ ਤੇ ਐਕਸ਼ਨ ਕਰਾਓ, ਰਾਜੂ ਵਿਲੀਅਮ ਵਾਰ ਵਾਰ ਗੱਲ ਕਹਿ ਰਿਹਾ ਕੰਪਲੇਂਟ ਆਣੀ ਚਾਹੀਦੀ ਹੈ, ਜਿਹੜੀ ਪੀੜਤ ਮਹਿਲਾ ਹੈ ਉਹਨੂੰ ਉਹ ਸੈਟੀਸਫਾਈਡ ਹੈ, ਮੁੱਖ ਮੰਤਰੀ ਨੇ ਜਿਹੜਾ ਅਪੋਲੋਜਾਈਜ਼ ਕਰਵਾਇਆ ਉਸ ਤੋਂ ਸੈਟੀਸਫਾਈਡ ਹੈ, ਨਹੀਂ ਹੈ, ਉਹ ਕੀ ਇਸ ਮਾਮਲੇ ਨੂੰ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ ਕਿ ਨਹੀਂ, ਇਹ ਹਲੇ ਤੀਕਰ ਕਿਸੇ ਨੂੰ ਨਹੀਂ ਪਤਾ ਹੈਗਾ, ਠੀਕ ਹੈ। ਦੂਜੀ ਗੱਲ, ਮੈਨੂੰ ਇਹ ਲੱਗ ਰਿਹਾ ਕਿ ਵੀ ਇਹ ਜੋ ਕੁਛ ਜਿਹੜਾ ਆਪਾਂ ਕਹਿੰਦੇ ਨਾ ਵੀ ਸਰਕਾਰ ਅਮਰਿੰਦਰ ਸਿੰਘ ਹੋਰਾਂ ਨੇ ਜਿਹੜੀ ਦਿੱਤੀ ਹੈ ਜਿਹੜਾ ਸਫਾਈ ਦਿੱਤੀ ਹੈ, ਦੇਖੋ ਇਹ ਸਾਰਾ ਕੁਝ ਜੋ ਕੁਛ ਵੀ ਹੈ ਨਾ ਇਹ ਪੋਲੀਟੀਕਲ ਕੈਲਕੂਲੇਸ਼ਨਸ ਤੋਂ ਬਾਅਦ, ਵੀ ਸਾਨੂੰ ਪੋਲੀਟੀਕਲੀ ਕੀ ਨੁਕਸਾਨ ਹੋ ਸਕਦਾ। ਧਿਆਨ 'ਚ ਰੱਖਣ ਵਾਲੀ ਗੱਲ ਹੈ ਕਿ ਐਮ ਜੇ ਅਕਬਰ ਨੇ ਅਸਤੀਫਾ ਜਿਹੜਾ ਹੈਗਾ, ਪਹਿਲਾਂ ਮੈਂ ਕਿਹਾ ਮੈਂ ਡੈਫੇਮੇਸ਼ਨ ਕਰੂੰ, ਉਸ ਤੋਂ ਬਾਅਦ ਉਹਨੇ ਅਚਾਨਕ ਅਸਤੀਫਾ ਦਿੱਤਾ, ਔਰ ਇਹ ਗੱਲ ਜਿਹੜੀ ਹੈ ਬੜੀ ਸਾਫ਼ ਹੈਗੀ ਹੈ ਕਿ ਉਹ ਪੋਲੀਟੀਕਲ, ਨਾ ਨਾ ਨਾ, ਉਹ ਪੋਲੀਟੀਕਲ ਫਾਲਆਊਟ ਉਸ ਤੋਂ ਡਰਦੇ ਹੋਏ ਕਿ ਵੀ 2019 ਦਾ ਇਲੈਕਸ਼ਨ ਹੈ ਇਹਨੂੰ, ਬੀਜੇਪੀ ਦੇ ਵਿੱਚ ਦੋ ਕਿਸਮ ਦੇ ਇਹ ਵਿਚਾਰ ਚੱਲੇ ਸੀ, ਇੱਕ ਤਾਂ ਇਹ ਸੀਗਾ ਕਿ ਵੀ 2019 ਦਾ ਇਲੈਕਸ਼ਨ ਹੈ ਅਸੀਂ ਅਫੋਰਡ ਨਹੀਂ ਕਰਦੇ, ਔਰ ਖਾਸ ਕਰਕੇ ਮੀਡੀਆ ਦੇ ਵਿੱਚ ਔਰਤਾਂ, ਪੂਰਾ ਦਾ ਪੂਰਾ ਮੀਡੀਆ ਜਿਹੜਾ ਹੈ ਉਹ ਸਾਡੇ ਪਾਰਟੀ ਦੇ ਖਿਲਾਫ਼ ਖੜਾ ਹੋ ਜਾਊਗਾ। ਦੂਸਰੀ ਗੱਲ ਇਹ ਸੀ ਉਹਨਾਂ ਨੇ ਕਿਪਲੀ ਇਹ ਲਈ ਕਿ ਬਈ ਐਮ ਜੇ ਅਕਬਰ ਨੇ ਜੋ ਕੀਤਾ ਇਹਨੂੰ ਅਸਤੀਫਾ ਦੇਣ ਦੀ ਲੋੜ ਨਹੀਂ, ਕਿਉਂਕਿ ਜੋ ਇਹਨੇ ਕੀਤਾ ਉਹ ਜਦੋਂ ਐਡੀਟਰ ਸੀ ਉਦੋਂ ਕੀਤਾ ਸੀਗਾ, ਇਸ ਕਰਕੇ ਸਾਡੇ 'ਤੇ ਸਟਿੱਕ ਨਹੀਂ ਕਰਦਾ। ਲੇਕਿਨ ਅਲਟੀਮੇਟਲੀ ਹੋਇਆ ਕੀ ਕਿ ਉਹਨੂੰ ਅਸਤੀਫਾ ਦੇਣਾ ਪਿਆ, ਅਸਤੀਫਾ ਉਹਨੇ ਆਪਣੇ ਆਪ ਨਹੀਂ ਦਿੱਤਾ ਗਾ, ਅਸਤੀਫਾ ਆਪਣੇ ਆਪ ਤਾਂ ਹੁੰਦਾ ਨੈਤਿਕ ਆਧਾਰ 'ਤੇ ਵੀ ਉਹਦੇ 'ਤੇ ਇਲਜ਼ਾਮ ਲੱਗੇ, ਇੱਕ ਤੋਂ ਬਾਅਦ ਲਗਾਤਾਰ 14 ਮੇਰਾ ਖਿਆਲ ਹੁਣ ਤਾਂ 20 ਤਕਰੀਬ ਹੋ ਗਈਆਂ ਮਹਿਲਾਵਾਂ ਉਦੋਂ ਦਿੰਦੇ, ਔਰ ਬਕਾਇਦਾ ਉਹਨੇ ਪਹਿਲਾਂ ਕਿਹਾ ਵੀ ਮੈਂ ਨਹੀਂ ਕਰੂੰਗਾ, ਮੈਂ ਆਊਂਗਾ, ਮੈਂ ਇਹਨੂੰ, ਉਹਨੇ ਡੈਫੇਮੇਸ਼ਨ ਕੀਤਾ ਔਰ ਕ੍ਰਿਮੀਨਲ ਡੈਫੇਮੇਸ਼ਨ ਜਿਹੜਾ ਕੀਤਾ ਜਿਹਦੀ ਵਿਰੋਧਤਾ ਕੀਤੀ ਜਾ ਰਹੀ ਹੈ, ਔਰ ਉਦੋਂ ਬਾਅਦ ਅਸਤੀਫਾ ਦਵਾਇਆ ਗਿਆ, ਇਸ ਕਰਕੇ ਦਵਾਇਆ ਗਿਆ ਕਿਉਂਕਿ ਉਹਦਾ ਪੋਲੀਟੀਕਲ ਜਿਹੜਾ ਐਡਵਰਸ ਜਿਹੜਾ ਫਾਲਆਊਟ ਹੈ ਉਹ ਬੀਜੇਪੀ ਭੁਗਤਣਾ ਨਹੀਂ ਚਾਹੁੰਦੀ ਸੀ। ਆਖਰੀ ਸਵਾਲ ਤੁਹਾਨੂੰ ਕਰਨਾ ਚਾਹੂੰਗਾ, ਨੈਤਿਕਤਾ ਖਤਮ ਹੋ ਚੁੱਕੀ ਸਿਆਸਤ ਨਹੀਂ? ਕੁਛ ਹੈਗੀ ਹੈ, ਮਤਲਬ ਬਹੁਤ ਘੱਟ, ਓਵਰਆਲ ਖਤਮ ਹੋ ਚੁੱਕੀ ਹੈ। ਮੈਂ ਇਸ ਮੁੱਦੇ ਦੇ ਸੰਦਰਭ 'ਚ ਕਹੂੰਗਾ ਵੀ ਵਰਿੰਦਰ ਜੀ ਨੇ ਜਿਹੜੀ ਗੱਲ ਕਹੀ ਹੈ ਨਾ ਉਹ ਟੈਕਨੀਕਲ ਹੈ, ਉਹ ਗੱਲ ਟੈਕਨੀਕਲ ਹੈ, ਮੁੱਦਾ ਵੀ ਟੈਕਨੀਕਲ ਹੈ ਨਾ? ਨਹੀਂ, ਟੈਕਨੀਕਲ ਕਾਰਵਾਈ ਅਵੋਇਡ ਨਹੀਂ ਕਰ ਸਕਦਾ, ਜੁੜੇ ਟੈਕਨੀਕਲੀ ਹੋਇਆ। ਨਹੀਂ ਨਹੀਂ, ਸਵੇਰ ਸਾਹਿਬ ਮਾਰੇ ਟੈਕਨੀਕਲ ਹੈ ਤੇ ਜੁੜੇ ਟੈਕਨੀਕਲੀ ਹੋਇਆ। ਲੈਟ ਮੀ ਕੰਪਲੀਟ, ਉਹ ਗੱਲ ਟੈਕਨੀਕਲ ਹੈ ਟੂ ਇਨੀਸ਼ੀਏਟ ਐਕਸ਼ਨ, ਅਜਾਮ ਨੂੰ ਐਗਜ਼ੈਕਟਲੀ ਗੱਲ ਕਰਨ ਲਈ। ਰਾਜੂ ਵਿਲੀਅਮ ਜੀ ਵੀ ਇਹੀ ਕਹਿ ਰਹੇ ਆ ਵੀ ਉਹ ਗੱਲ ਟੈਕਨੀਕਲ ਕਿੱਥੋਂ ਸ਼ੁਰੂ ਹੁੰਦੀ ਹੈ, ਉਹ ਹੈਗਾ ਬਹੁਤ, ਰਾਜੂ ਵਿਲੀਅਮ ਜੀ ਨੇ ਬਹੁਤ ਇਹ ਗੱਲ ਜਿਹੜੀ ਇੰਪੋਰਟੈਂਟ ਕੀਤੀ ਆ ਵੀ ਉਹ ਜਿਹੜਾ ਕੰਪਲੇਨੈਂਟ ਹੈ ਜਾਂ ਜਿਹੜਾ ਸਫਰਰ ਹੈ ਉਹ ਸੈਟਿਸਫਾਈਡ ਹੈ ਕਿ ਨਹੀਂ। ਜੇ ਉਹ ਸੈਟਿਸਫਾਈਡ ਹੈ ਮੁੱਦੇ 'ਤੇ ਅੱਗੇ ਕਾਰਵਾਈ ਨਹੀਂ ਹੋਣੀ। ਹਾਂਜੀ, ਬਾਕੀ ਮੈਂ ਇਸ ਗੱਲ ਨਾਲ ਸਹਿਮਤ ਹਾਂ, ਇਟ ਇਜ਼ ਵੈਰੀ ਓਬਜੈਕਸ਼ਨੇਬਲ ਟੈਕਸਟਿੰਗ ਜਿਹੜੀ ਆ, ਗਲਤ ਟੈਕਸਟਿੰਗ, ਵੈਰੀ ਵੈਰੀ ਓਬਜੈਕਸ਼ਨੇਬਲ, ਐਂਡ ਐਵੀਡੈਂਸ ਇਜ਼ ਐਡਮਿਸੀਬਲ ਇਨ ਦਾ ਕੋਰਟ, ਇਹਦੇ ਵਿੱਚ ਕੋਈ ਐਵੀਡੈਂਸ ਦੀ ਲੋੜ ਨਹੀਂ ਹੈ ਹੋਰ।
ਅਸਤੀਫਾ ਦੇਣਾ ਚਾਹੀਦਾ ਜਿਹੜਾ ਵੀ ਮੰਤਰੀ ਹੈ, ਜੇ ਉਹ ਆਪ ਨੀ ਅਸਤੀਫਾ ਦਿੰਦਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਉਹਨੂੰ ਡਿਸਮਿਸ ਕਰਨਾ ਚਾਹੀਦਾ, ਜੇ ਉਹ ਵੀ ਨਹੀਂ ਕਰਦੇ ਤਾਂ ਜੋ ਅਪੋਜੀਸ਼ਨ ਕਰ ਰਹੀ ਹੈ ਜਾਂ ਸਮਾਜ ਸੇਵੀ ਕਰ ਰਹੇ ਨੇ ਉਹਨਾਂ ਨੂੰ ਜਾਰੀ ਰੱਖਣਾ ਚਾਹੀਦਾ। ਅੰਗਰੇਜ਼ ਸਿੰਘ ਹੈ ਟੈਲ ਐਵਰੀਵਨ, ਜੇ ਤੁਸੀਂ ਕਿਸੇ ਨੂੰ ਪਨਿਸ਼ ਨਹੀਂ ਨਾ ਕਰ ਸਕਦੇ ਜਾਂ ਬੰਦਾ ਛੁੱਟ ਜਾਂਦਾ ਆ, ਉਹਦੇ ਬਾਰੇ ਹਰ ਇੱਕ ਨੂੰ ਦੱਸੋ ਤਾਂ ਕਿ ਸਮਾਜ ਦੇ ਵਿੱਚ ਬੰਦਾ ਐਕਸਪੋਜ਼ ਹੋਣਾ ਚਾਹੀਦਾ ਜਿਹੜਾ ਗੱਲ। ਬਰਿੰਦਰ ਢਿੱਲੋਂ, ਤੁਸੀਂ ਜਗਤਾਰ ਸਿੰਘ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਜੀ, ਜਿਹੜਾ ਤੁਹਾਨੂੰ ਠੀਕ ਲੱਗਦਾ ਉਹਦਾ ਜਵਾਬ ਦਿਓ। ਮੈਨੂੰ ਇਹ ਲੱਗਦਾ ਅਗਰ ਤਾਂ ਕੁਛ ਇਹੋ ਜਿਹਾ ਹੋਇਆ, ਅਗਰ ਕੋਈ ਵੀ ਹੈ ਤਾਂ ਮੋਰੈਲਿਟੀ ਨੂੰ ਰੱਖਦੇ ਹੋਏ ਜਿਹਨੂੰ ਵੀ ਜਿਹਦੀ ਜੋ ਇੰਡੀਵਿਜੁਅਲ ਚੋਇਸ ਆ ਉਹਨੂੰ ਉਹ ਉਸ ਹਿਸਾਬ ਨਾਲ ਫੈਸਲਾ ਲੈਣਾ ਚਾਹੀਦਾ। ਲੇਕਿਨ ਪਾਰਟੀ ਲਾਈਨ ਦੇ ਉੱਤੇ ਇੱਕ ਗੱਲ ਕਲੀਅਰ ਆ ਔਰ ਸਾਫ਼ ਸਪਸ਼ਟ ਆ, ਨਾ ਪਾਰਟੀ ਸੈਕਸ਼ੂਅਲ ਹਰਾਸਮੈਂਟ ਨੂੰ ਬਰਦਾਸ਼ਤ ਕਰਦੀ ਆ, ਨਾ ਹੀ ਜੇ ਤੁਸੀਂ ਜਿਵੇਂ ਵਿਲੀਅਮ ਜੀ ਦੱਸ ਰਹੇ ਸੀ, ਸਾਡੇ ਤਾਂ ਇੱਕ ਔਰਗਨਾਈਜੇਸ਼ਨ ਦੇ ਬੰਦੇ ਸੀ ਜਿਨ੍ਹਾਂ ਦਾ ਨਾਮ ਲੈ ਰਹੇ ਸੀ NSUI ਦੇ, ਅਸੀਂ ਤਾਂ ਉਹਨਾਂ ਤੋਂ ਵੀ ਅਸਤੀਫਾ ਲੈ ਲਿਆ। ਜਦੋਂ ਅਸੀਂ ਕਿਸੇ ਤੋਂ ਅਸਤੀਫਾ ਲੈ ਲੈਂਦੇ ਹਾਂ ਅਸੀਂ, ਸਾਨੂੰ ਇਹਨਾਂ ਤੋਂ ਅਸਤੀਫਾ ਲੈਣ 'ਚ ਕੋਈ, ਲੇਕਿਨ ਗੱਲ ਫਿਰ ਉਹੀ ਆਉਂਦੀ ਆ ਅਗਰ ਅਗਰ ਕੋਈ ਚਾਰਜਿਸ ਆ, ਅਗਰ ਕਿਸ ਕਿਸਮ ਦੀ ਉਹ ਚੀਜ਼ ਹੋਈ ਆ ਔਰ ਅਗਰ ਹੋਈ ਵੀ ਆ ਤੇ ਮੈਂ ਤਾਂ ਤੁਹਾਨੂੰ ਆਪ ਕਹਿ ਰਿਹਾ ਅਸੀਂ ਅਸਤੀਫਾ ਲਵਾਂਗੇ ਨਹੀਂ, ਅਸੀਂ ਈਵਨ ਆਪਣਾ ਜੋ ਬੈਸਟ ਪੋਸੀਬਲ ਸਟੈਪ ਆ ਲਵਾਂਗੇ। ਲੇਕਿਨ ਤੁਸੀਂ ਤੁਸੀਂ ਬਾਰ ਬਾਰ ਇੱਕ ਇੱਕ ਗੱਲ ਨੂੰ ਉਸ ਚੀਜ਼ ਨੂੰ ਬਣਾਈ ਜਾ ਰਹੇ ਹੋ ਨਾ ਜਿਹਦਾ ਹਾਲੇ ਨਾ ਪਬਲਿਕ ਡੋਮੇਨ 'ਚ ਆਈ ਆ, ਉਹ ਵੀ ਲਿਖ ਰਿਹਾ ਐਜ਼ ਪਰ ਸੋਰਸਿਸ ਐਜ਼ ਪਰ ਉਹ ਅੱਜ ਅਗਰ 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 CM ਸਾਹਿਬ ਦੀ ਇਸ ਚੀਜ਼ ਤੁਸੀਂ ਇਸ ਗੱਲ ਤੋਂ ਇਸ ਤੋਂ ਕਲੈਰਿਟੀ ਕੀ ਹੋਵੇ, ਇਸ ਤੋਂ ਵਧੀਆ ਐਡਮਿਨਿਸਟ੍ਰੇਟਰ ਕੀ ਹੋਵੇ? CM ਅਮਰਿੰਦਰ ਸਿੰਘ ਨੇ ਅੱਜ ਆਪ ਉਸ ਗੱਲ ਨੂੰ ਜਿਹੜੀ ਗੱਲ ਨੂੰ ਲੋਕੀ ਕਹਿੰਦੇ ਕਹਿੰਦੇ ਟਾਈਮ ਨਾਲ ਉਹ ਅਮਰਿੰਦਰ ਸਿੰਘ ਨੇ ਦੱਸ ਦੋ ਤੁਸੀਂ ਨੈਤਿਕਤਾ ਕਿੱਥੇ ਖੜੀ ਹੈ ਤੇ ਸ਼ਿਕਾਇਤਕਰਤਾ ਕਿੱਥੇ? ਪਬਲਿਕ ਡੋਮੇਨ 'ਚ ਤਾਂ ਆ ਗਈ ਹੈ। ਵਿਕਟਮ ਦਾ ਤੁਸੀਂ ਵਿਕਟਮ ਦੇ ਪਰਸਪੈਕਟਿਵ ਤੋਂ ਦੇਖੋ, ਜੇ ਕਿਤੇ ਵਿਕਟਮ ਨੇ ਇਨੋਸੈਂਟਲੀ ਕੰਪਲੇਂਟ ਕਰ ਦਿੱਤਾ ਹੁੰਦਾ ਤਾਂ ਅੱਜ ਇਸ ਬਾਉਂਡਰੀ ਤੋਂ ਬਾਹਰ ਹੁੰਦੀ। ਅੱਜ ਜਦੋਂ ਇੱਕ ਤਰ੍ਹਾਂ ਮੁੱਖ ਮੰਤਰੀ ਨੇ ਦੇਖੋ ਇੰਨਾ ਹਨੇਰਾ ਨਹੀਂ ਹੈਗਾ ਵੀ ਵਿਕਟਮ ਬਾਹਰ ਹੋ ਜਾਂਦੀ ਵਿਕਟਮ ਵਿਕਟਮ ਕਰਕੇ ਉਹਨਾਂ ਨੂੰ ਕੰਫੀਡੈਂਸ ਅਗਰ ਵਿਕਟਮ ਹੁੰਦੀ ਉਹ ਵਿਚਾਰੀ ਤਾਂ ਦੋਹੇ ਤਰ੍ਹਾਂ ਵਿਕਟਮ ਵੁੱਡ ਹੈਵ ਬੀਨ ਹੇਲਡ ਐਜ਼ ਅ ਵੂਮਨ ਚੈਂਪੀਅਨ ਮੰਤਰੀ ਦਾ ਮਾਨ ਰੱਖੇ ਕਿ ਆਪਣੇ ਲਈ ਜਸਟਿਸ ਮੰਗੇ। ਦੇਖੋ ਇੱਥੇ ਹਲੇ ਤੱਕ ਇਹ ਬਿਲਕੁਲ ਇਹ ਗੱਲ ਐਕਸਾ ਮੇਰਾ ਇਹ ਹੈ ਹਲੇ ਤੱਕ ਕੋਈ ਅਕਾਲੀ ਦਲ ਸਿਰਫ ਪੋਲਿਟਿਕਸ ਕਰ ਰਿਹਾ ਨਹੀਂ, ਦੇਖੋ ਅਕਾਲੀ ਦਲ ਸਿਰਫ ਪੋਲਿਟਿਕਸ ਕਰ ਰਿਹਾ ਇਹ ਬੜਾ ਟਾਈਮ ਦਾ ਇੱਕ ਗੱਲ ਹੈ ਬੜਾ ਬਲਾਸਟ ਮਤ ਲੈ ਦੇ ਮੰਤਰੀ। ਮੈਂ ਇੱਕ ਬਾਰ ਮੇਰਾ ਪੁਆਇੰਟ ਇਹ ਹੈ ਕਿ ਉਹ ਮਹਿਲਾ ਔਰਤ ਜਿਹੜੀ ਹੈਗੀ ਹੈ ਠੀਕ ਹੈ ਜੀ, ਹਲੇ ਤੱਕ ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਏਗੀ ਕਿ ਉਹਨੂੰ ਜ਼ਬਰਦਸਤੀ ਉਹਦੇ ਤੋਂ ਉਹਨੂੰ ਮਨਾਇਆ ਗਿਆ ਹੈ ਜਾਂ ਜ਼ਬਰਦਸਤੀ ਮਾਫ਼ੀ ਮੰਗਵਾਈ ਗਈ ਹੈ ਜਾਂ ਜ਼ਬਰਦਸਤੀ ਉਹਨੂੰ ਕਿਹਾ ਵੀ ਇਹਨੇ ਮਾਫ਼ੀ ਮੰਗੀ ਤਾਂ ਤੂੰ ਮਾਫ਼ੀ ਮੰਗ ਮਾਫ਼ੀ ਦੇ ਇਹਨੂੰ, ਇੱਦਾਂ ਦੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਸੋ ਮੈਂ ਕਹਿੰਦਾ ਮੇਰੀ ਗੱਲ ਮੇਰੀ ਗੱਲ ਯਾਦ ਰੱਖੋ ਕੇਸ਼ੀ ਜੀ, ਅਕਾਲੀ ਦਲ ਬਾਈਬਲ ਕਲਾ ਵਾਲੀਆਂ ਗੱਲਾਂ ਤੋਂ ਛੁਪਣ ਵਾਸਤੇ ਬਿਨਾਂ ਕਿਸੇ ਗੱਲੋਂ ਮੁੱਦੇ ਚੱਕ ਲਓ। ਬਹੁਤ ਬਹੁਤ ਧੰਨਵਾਦ ਬ੍ਰਦਰ ਤੁਹਾਡਾ, ਬਿਨਾਂ ਕਿਸੇ ਗੱਲੋਂ ਅਕਾਲੀ ਦਲ ਜਿੱਤਾ ਸੀ ਤੁਹਾਡਾ ਬਹੁਤ ਧੰਨਵਾਦ। ਇਹ ਜਿਸ ਤਰੀਕੇ ਨਾਲ ਇਹ ਪੂਰਾ ਮਾਮਲਾ ਸਾਹਮਣੇ ਆਇਆ ਉਸ ਮਾਮਲੇ ਤੋਂ ਬਾਅਦ ਇੱਕ ਚੀਜ਼ ਤਾਂ ਬਾਹਰ ਆ ਰਹੀ ਹੈ ਕਿ ਜਿਹੜੀ ਸਿਆਸਤ ਤਾਂ ਇਸ ਮਾਮਲੇ ਨੂੰ ਪਖਾ ਰਹੀ ਹੈ ਪਰ ਨੈਤਿਕਤਾ ਜਿਹੜੀ ਉਹ ਕਿੱਥੇ ਗਈ ਹੋਈ ਹੈਗੀ ਹੈ? ਸਵਾਲ ਬਹੁਤ ਮਹੱਤਵਪੂਰਨ ਹੈ, ਇਸ ਦਾ ਜਵਾਬ ਆਉਣ ਵਾਲੇ ਸਮੇਂ 'ਚ ਮਿਲੇਗਾ ਜ਼ਰੂਰ, ਪਰ ਇਹ ਜਿਸ ਤਰੀਕੇ ਨਾਲ ਮਾਮਲਾ ਉੱਠਿਆ ਇਹ ਮਾਮਲਾ ਬੜਾ ਸੰਜੀਦਾ ਹੈਗਾ ਅਤੇ ਇਸ ਮਾਮਲੇ 'ਤੇ ਸੰਜੀਦਗੀ ਨਾਲ ਵਿਚਾਰ ਕਰਨਾ ਚਾਹੀਦਾ ਕਿਉਂਕਿ ਮਾਮਲਾ ਇੱਜ਼ਤ ਨਾਲ ਜੁੜਿਆ ਹੋਇਆ। ਬਹੁਤ ਧੰਨਵਾਦ।